भाई दिखे माँ जी। हाँ हेलो हेलो जी दिखे माँ जी बोल रहे हैं। और आमी हेलो, सत हेलो सत श्रीकाल भाई। ठीक श्रीकाल अमन वीरे की हाल चाल है। ठाक भाई, तुम सुनाओ। भाजी असि जिवें तुसीं सुन रहे तुसीं असि सिद्धू मूसे वाले बारे गल कर रहे सीगे, उन्हां दी उन्हां दे गाणिआं बारे, उन्हां दी जिहड़ी उन्हां दी किवें उन्हें अपना लाइफ स्टार्ट कीता म्यूजिक दा, ठीक है जी, हाँ जी हाँ जी हाँ जी। ते उस चीज बारे ते प्लस ओदे नाल किन्नी कंट्रोवर्सी जुड़ियां तुहानूं पता इस गल दा, ठीक है ना जी, हाँ ते जी असीं उस बारे गल कर रहे सी। तुसीं अपने की व्यूज देना चाहुंदे हो सिद्धू मूसे वाले बारे? भाई, देखो इन्नी इन्नी महत्ता नहीं हैगी अपन, है ना, पर इन्ना ही पता है कि जेड़ा भी कोई भी कलाकार होवे, वो हाँ जी आखिरकार जे किसी मुकाम ते पहुंच जाना तो ओहदे पिछे बहुत हार्ड वर्क होंदा, ते हाँ जी ठीक है हर कोई मेहनत करके अपना, हर कोई यही कोशिश करता है कि मैं सारिया तो ना लाइक थोड़ा जा सेपरेट होकर बाहर निकला। हाँ ते जी हाँ जी वो दौर सीगा, है ना, वो बस उस उन्हें हिप हॉप नू मन के पंजाबी गाने छाप दते पूरे, ते हाँ जी हाँ जी बस वो लोगों नू अजकल वो पसंद भी आ, आप सारे यही सुनते हैं, लोकी जो मर्जी कहे जा, लोकी कहते वेपन्स वर्ड यूज करता या वो करता है, पर हाँ जेडे जी हथियार आने गाने का, ये तो साढ़े बाप दादे के टाइम से चलते आ रहे हैं, उदो तो लोग बिगड़े नहीं। हाँ जी मैनू हाँ नहीं जी लगता कि इदा के गाने सुन के, हाँ जी हाँ हर एक दे अपने हाथ हों, हूँ आप दारू वाले भी गाने सुनते हैं, है ना, किन्ने जी हाँ गाने, जी अपने आला पैग हो गया, हाँ जी हाँ शहरी जी मान का हो गया, 3 पैग, हूँ यह मतलब थोड़ी असं घरे बह के पैग ला रहे हैं, आप सुनते हैं इंजॉयमेंट हाँ जी हाँ जी हाँ जी करते हैं, पर ये जी ये टैग बाई दे लगाया वो गलत है, आप है ना बाई दे, आप सुनी दा भी है, हाँ जी हाँ जी ते है ना, काफी बंदा उस तो भी इंस्पायर होता है। अगला बिल्कुल बिल्कुल हाँ जी। एक निके जी, हाँ जी मैं उन्होंने लेटेस्ट मैं उन्होंने बारे लेटेस्ट सुन रहा सीगा, उन्होंने की बोलते हैं अपना जेडे ने अपना मेजर संधू, हाँ जी उन्होंने वो बड़ा मतलब भी क्या भी इज नॉट अ गुड सिंगर भी, तुसी साडी क्योंकि पग बांधे तो थोड़ी वजह ना साडा कल्चर खराब होता है, क्योंकि कहते जी तुसी इवन इवन यू लाइक हिप हॉप कल्चर, ठीक है जी, हाँ जी जेड़ा हाँ कि जी अमेरिका में शुरू होया, कहते भी जे तुसी इवन यू लाइक हिप हॉप कल्चर ते तो कहते तुसी बाल ब्लॉग का जे कुछ करो, उन्होंने व्यूज ने ऑब्वियसली उन्होंने व्यूज ने ते ए होना क्योंकि हर बंदा डिफरेंट अपने ऑप्शन आपकी बोलते व्यूज दे। मैं पर्सनली आई डोंट माइंड आई बिकॉज़ आई लाइक हिम एज म्यूजिक इज गुड इज डिफरेंट ब्रिंगिंग द म्यूजिक टू डिफरेंट लेवल एज अ डीजे आई थिंक इज डूइंग गुड, पर एज आई सेड लाइक हर बंदे डिफरेंट व्यूज ने, ठीक है जी। जी भाजी जी हुण जिदा हाँ जी हाँ जी कदा की चक्कर हुंदा भाजी, कलाकार हाँ जी आपस च लड़न या ना लड़न, हाँ जेड़े जी हाँ जी जेड़े पता की जेड़े लोकां दे व्यूज आ, हुण तुहाडा होर फैन आ, है हाँ ना, जी हाँ जी तुसीं होर दा कोई होर फैन होवे, हर हाँ एक जी नूं हाँ जी अपना जेड़ा आइडियल आ ओही चंगा लगदा, है ना, उन्ने ओदी बिल्कुल गल बिल्कुल करनी, बिल्कुल सो बिल्कुल ए ए ए बिल्कुल कोई वड्डी गल नहीं, ए फैक्ट आ, जे कोई बंदा कहिंदा आ वी मैनूं नहीं चंगा लगदा, ठीक आ, ओ ओदी मत आ, पर जे हाँ जी कोई हाँ जी माड़ा कवे, क्योंकि हर बंदा मेहनत करके पहुंचे, आपा करण औजले भाई नूं भी सुणदे आ, हाँ आपा जी हाँ सिद्धू जी नूं भी सुणदे आ, आपा हाँ बब्बू जी हाँ मान नूं जी भी सुणदे आ, आपा हाँ सारिआं तों जी कुछ सिखदे आ ना, क्योंकि बिल्कुल सारिआं बिल्कुल ने नॉट अ मेहनत डाउट हाँ जी किया। हुण बब्बू मान बाई दे भी गाना आया सी मित्रां नूं शौंक हथियारां दा, हुण इहदा हाँ जी मतलब ये थोड़ी, वो कहिंदा भी घरे हथियार ही रख लो, रोटी खानी छड्ड दो। वाकई सही गल है वाकई सही गल है ए ए फैक्ट आ, हुण असीं भी गाउने आ जित्थों तक साडे, है ना, चलो जो भी आ, पर सानूं पता किस चीज ना, जो ए जो सोसाइटी सुणदी आ, जे हनी सिंह सोसाइटी दे सामने गाने ना बनांदा तां ये हनी सिंह जो कदी भी ना बनदा। ठीक है योर व्यूज इज मोर देन वेलकम पाजी। हर एज सेड लाइक यू नो बी ऑब्वियसली जी मुझे तेरे मन पंजाब दे दारू दे गाने गांदा था ऑब्वियसली लोकी फिर नशेड़ी तो नहीं बन गए भी दारू तो नहीं और मतलब कि लोगों ने हुण पहले आ की बिल्कुल आ नवा नवा गाना आया हुण शहरी भाई दा कि पेटी तेरे दारू दी, ता वे थोड़ी कह रहे भी हुण सारे पेटियां दे लो, ता जस एंजॉयमेंट कीती अभी, जदों यार दोस्त बैठे हो, आपा गाने नु एंटरटेनमेंट दे हिसाब नाल लेना चाहिदा, देर ते कदी ना लाओ। बिल्कुल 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 ना यार बिल्कुल बिल्कुल मैं थोड़ी गल से सहमत हाँ, ठीक है जी बिल्कुल थोड़ी गल से सहमत हाँ हुण एक बंदे नु जदों टार पता की भाई, जदों बंदा हिट हुंदा आ, आ तुसीं वी आपा वी, अज आपा कामकार ही लै लईए, जे तुसीं हाँ जी हाँ बिजनेस जी दे विच आ गए हो, तरक्की कर रहे हो, है ना, तां थर सट्टन वाले बथेरे बंदे आ जांदे आ, हाँ जी हाँ ठीक जी है, हाँ जी पर ये गल ये आ भी ओ कहिंदा भाई एवें नहीं कहिंदा नाट गया ना, जेरे च टैलेंट आ दम आ ओनू थले नहीं कोई ला सकदा, ओने पे चढ़ ही जाना, बाबे दा हाथ चाहिदा सर ते, बिल्कुल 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 विदाउट अ डाउट ही विदाउट अ डाउट हाँ जी हाँ जी हाँ जी बस यही आ जी, आपा फैन आ उन्हां दे, ते हाँ आपा जी सारिआं दे फैन आ, जेड़ा वधिया चीज गाउंदा आ आपा सब दे फैन आ, आपा तां हरमन चीमे दे भी फैन आ। हाँ
ਜਿਹੜਾ ਬੰਦਾ ਤਰੱਕੀ ਕਰ ਗਿਆ, ਬੰਦਾ ਤਰੱਕੀ ਕਰਨੀ ਚਾਹੀਦੀ ਆ। ਇੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ, ਐਟ ਦਾ ਐਂਡ ਸਿਰਫ ਨਾਂ ਤੇ ਪੈਸਾ ਚੱਲਦਾ, ਠੀਕ ਆ। ਹਰ ਇੱਕ ਬੰਦਾ ਕਹਿੰਦਾ ਵੀ ਚਾਰ ਪੈਸੇ ਜਿੱਥੋਂ ਲੱਭਦੇ ਆ। ਹੁਣ ਮੈਂ ਕਰਨਾ ਚਾਹੂੰਗਾ ਕੇ ਐਸ ਮੱਖਣ ਬਾਈ ਦੀ ਗੱਲ, ਮੈਂ ਵੇਖਦਾ ਹੁੰਦਾ, ਆਪਾਂ ਸਾਰੇ ਦੇਖਦੇ ਹਾਂ। ਜਗਰਾਤੇ ਤੇ ਕਿਤੇ ਸ਼ੋ ਕਰਨ ਡਿਆ ਸੀ, ਉਹ ਕਹਿੰਦਾ, ਉਹਨੇ ਕਿਹਾ ਕਿ ਤੂੰ ਸਿੰਘ ਸੱਜ ਗਿਆ, ਕਿਸੇ ਨੇ ਕਿਹਾ ਹੋਣਾ ਵੀ ਤੂੰ ਜਗਰਾਤਿਆਂ ਦੇ ਭੇਟਾ ਕਰਨਾ। ਉਹ ਕਹਿੰਦਾ ਵੀ ਇਹ ਮੇਰਾ ਕੰਮ ਆ, 2 ਲੱਖ ਤੂੰ ਦੇ, ਮੈਂ ਤੇਰੇ ਘਰੇ ਚੁਕਾ ਲੂੰਗਾ ਆਗੇ। ਬਾਕੀ ਅਮਨ ਇੱਕ ਮਿੰਟ, ਮਾਹੌਲ ਰੱਖੀ, ਗੁਰਸ਼ਨ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰ ਲਈ ਇੱਕ ਮਿੰਟ ਪਲੀਜ਼। ਹਾਂ ਲੈ ਲਓ ਗੁਰਸ਼ਨ ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਗਲੈਡੀ, ਸਤਿ ਸ਼੍ਰੀ ਅਕਾਲ, ਠੀਕ ਹੋ ਬਾਜੀ? ਬਹੁਤ ਵਧੀਆ, ਤੁਸੀਂ ਸੁਣਾਓ? ਥੈਂਕ ਯੂ ਤੁਹਾਡਾ, ਬਹੁਤ ਬਹੁਤ ਤੁਸੀਂ ਟਾਈਮ ਕੱਢਿਆ ਤੇ ਸ਼ੋਅ ਤੇ ਆਏ। ਨਹੀਂ ਗਲੈਡੀ, ਵਧੀਆ ਵਧੀਆ ਯਾਰ, ਬਹੁਤ ਵਧੀਆ ਕੰਮ ਕਰ ਰਹੇ, ਐਂਟਰਟੇਨ ਕਰ ਰਹੇ ਸਾਰਿਆਂ ਨੂੰ, ਬਹੁਤ ਵਧੀਆ। ਹਾਂਜੀ ਹਾਂਜੀ, ਮੈਂ ਕਿਹਾ ਡੀਜਿੰਗ ਦੀ ਕਰੀਏ ਥੋੜੇ ਜਿਹਾ ਨਾਲ, ਐਂਟਰਟੇਨ ਵੀ ਹੋ ਜਾਵੇ ਤਾਂ ਬਹੁਤ ਵਧੀਆ। ਪ੍ਰੀਤ ਚੀਮਾ ਭਾਜੀ, ਮੈਂ ਤੁਹਾਨੂੰ ਹੁਣੇ ਲੈਣਾ, ਇੱਕ ਮਿੰਟ, ਮੈਨੂੰ 2 ਮਿੰਟ ਦਿਓ ਜਰਾ ਪਲੀਜ਼, ਮੈਂ ਗੁਰਸ਼ਨ ਭਾਈ ਨਾਲ ਗੱਲ ਕੇ ਤੁਹਾਡੇ ਕੋਲ ਆ ਰਿਹਾ ਜਵਾਬ। ਥੈਂਕ ਯੂ ਪ੍ਰੀਤ ਚੀਮਾ ਭਾਜੀ, ਜਸਟ 2 ਮਿੰਟ ਹਾਂਜੀ। ਗੁਰਸ਼ਨ ਭਾਜੀ, ਤੁਹਾਡੇ ਕੀ ਵਿਊਜ਼ ਨੇ ਸਿੱਧੂ ਮੂਸੇਵਾਲੇ ਬਾਰੇ? ਬਿਕੋਜ਼ ਤੁਹਾਨੂੰ ਪਤਾ ਉਹਦੀ ਬੜੀ ਕੰਟਰੋਵਰਸੀ ਆ, ਲੋਕੀ, ਕਈ ਲੋਕੀ ਨੂੰ ਵੇਟ ਕਰਦੇ, ਕਈ ਲੋਕੀ ਬਹੁਤ ਉਹਨੂੰ ਦੇਖਿਆ ਜਾਵੇ ਤੇ ਉਹਦੇ ਅੰਦਰ ਪੰਜਾਬੀ ਮਿਊਜ਼ਿਕ ਨੂੰ ਹਲੇ ਵੀ ਲਾਈਵ ਰੱਖਣ ਲਈ ਉਹਦਾ, ਸਿੱਧੂ ਦਾ ਬਹੁਤ ਵੱਡਾ ਰੋਲ ਹੈ, ਆਈ ਥਿੰਕ ਸੋ। ਯੂ ਨੋ, ਡੀਜੇਸ ਲਗਾ ਲਓ, ਵੈਡਿੰਗਸ ਲਗਾ ਲਓ, ਤੁਸੀਂ ਲਾਈਵ ਸ਼ੋਜ਼ ਲਗਾ ਲਓ, ਆਈ ਮੀਨ ਐਵਰੀ ਚੌਥਾ ਪੰਜਵਾਂ ਸੌਂਗ ਸਿੱਧੂ ਦਾ ਵੱਜਦਾ ਹੀ ਵੱਜਦਾ। ਹਾਂਜੀ ਹਾਂਜੀ ਭਾਜੀ, ਤਾਂ ਕਿਉਂਕਿ ਮੈਂ ਵੀ ਜਦ ਮੈਂ ਕੋਈ ਬਾਲੀਵੁੱਡ ਨਾਈਟ ਕਰਦਾ ਤਾਂ ਸਿੱਧੂ ਮੂਸੇਵਾਲੇ ਦੇ ਗਾਣੇ ਮਤਲਬ ਨੰਬਰ 1 ਤੇ ਆਉਂਦੇ, ਮਾਣ ਕਰਦੇ ਬਹੁਤ ਜ਼ਿਆਦਾ ਉਸ ਗਾਣੇ ਦੇ। ਮਤਲਬ ਤੁਸੀਂ ਪਾਰਟੀ ਚ 6-7 ਗਾਣੇ ਤਾਂ ਹੈ ਹੀ ਆ, ਵਿਦਆਊਟ ਡਾਊਟ। ਇੰਡਸਟਰੀ ਦੇ ਵਿਚਕਾਰ ਹੁਣ ਦੇਖੋ ਸਾਰੇ ਸਿੰਗਰਸ ਲਾਈਵ ਹੋ ਰਹੇ ਨੇ, ਕੁਛ ਕਹਿ ਵੀ ਰਹੇ ਨੇ, ਯੈਸ ਹਿਮ ਐਂਡ ਕਰਨ ਆਰ ਡੂਇੰਗ ਬਹੁਤ ਗ੍ਰੇਟ ਜੋਬਸ, ਬਾਕੀ ਆਰਟਿਸਟ ਵੀ ਆਪਣੇ ਟਾਈਮ ਦੇ ਉੱਤੇ ਬਹੁਤ ਵਧੀਆ ਕਰ ਰਹੇ ਸੀ। ਜੇ ਇਹਨਾਂ ਦਾ ਟਾਈਮ ਐਟ ਦ ਮੋਮੈਂਟ ਚੱਲ ਰਿਹਾ, ਮੇਬੀ ਦ ਨਿਊ ਆਰਟਿਸਟ, ਆਈ ਮੀਨ ਉਹ ਕਾਫੀ ਨਵੇਂ ਆਰਟਿਸਟ ਨੂੰ ਵੀ ਕਾਫੀਆਂ ਨੂੰ ਆਪਣੇ ਬੈਨਰ ਦੇ ਥੱਲੇ ਪ੍ਰਮੋਟ ਕਰ ਰਿਹਾ, ਐਂਡ ਸਾਰੇ ਬਹੁਤ ਅੱਛਾ ਕੰਮ ਕਰ ਰਹੇ ਨੇ। ਤੇ ਆਈ ਡੋਂਟ ਥਿੰਕ ਸੋ ਵੀ ਜਿਹੜੀ ਇਹਦੀ ਲਾਈਫ ਹੁੰਦੀ ਹੈ, ਆਈ ਥਿੰਕ ਸਮਥਿੰਗ ਐਲਸ ਵਿਲ ਕਮ ਅਪ ਫੋਰ ਸ਼ੋਰ, ਐਂਡ ਹੀ ਆਲਸੋ ਅੰਡਰਸਟੈਂਡ ਬਈ ਇਹ ਮਿਊਜ਼ਿਕ ਟਾਈਮ ਦੇ ਹਿਸਾਬ ਨਾਲ ਚੇਂਜ ਹੋਣਾ ਹੀ ਹੋਣਾ ਹੈ, ਅੱਜ ਦਾ ਦੌਰ ਚੱਲ ਰਿਹਾ ਤੇ ਵਾਈ ਨਾਟ, ਯੂ ਨੋ। ਭਾਈ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ, ਥੈਂਕਸ ਫॉर ਯੂ ਵਿਊਜ਼। ਨੋ ਪ੍ਰੋਬਲਮ ਯਾਰ ਗਲੈਡੀ, ਨੋ ਪ੍ਰੋਬਲਮ, ਥੈਂਕ ਯੂ ਭਾਜੀ। ਮੈਂ ਜਰਾ ਪ੍ਰੀਤ ਭਾਜੀ ਮੈਨੂੰ ਲੈਣਾ, ਉਹ ਜਰਾ ਬੜੀ ਦੇ ਹੱਥ ਹੱਥ ਕਰ ਰਹੇ ਨੇ, ਜਰਾ ਮੈਂ ਇੱਕ ਮਿੰਟ ਜਰਾ ਗੱਲ ਕਰ ਲਵਾਂ। ਥੈਂਕ ਯੂ ਸੋ ਮਚ ਭਾਜੀ, ਥੈਂਕ ਯੂ ਸੋ ਮਚ। ਹੈਲੋ ਪ੍ਰੀਤ ਭਾਜੀ, ਭਾਜੀ ਸਤਿ ਸ੍ਰੀ ਅਕਾਲ। ਪ੍ਰੀਤ ਭਾਜੀ, ਭਾਜੀ ਆਵਾਜ਼ ਨਹੀਂ ਆ ਰਹੀ। ਪ੍ਰੀਤ ਭਾਜੀ, ਤੁਸੀਂ ਆਪਣੀ ਆਵਾਜ਼ ਜਾ ਕਰਿਓ ਪਲੀਜ਼, ਜਰਾ ਤੁਹਾਡੀ ਆਵਾਜ਼ ਨਹੀਂ ਆ ਰਹੀ। ਹੈਲੋ, ਤੁਹਾਡੀ ਆਵਾਜ਼ ਨਹੀਂ ਆ ਰਹੀ, ਪਲੀਜ਼ ਜਰਾ ਤੁਸੀਂ ਆਪਣਾ ਉਹਦਾ ਮਾਈਕ ਚੈੱਕ ਕਰਿਓ ਪਲੀਜ਼ ਜਰਾ ਪਲੀਜ਼ ਇੱਕ ਮਿੰਟ ਮੈਂ ਭਾਜੀ ਤੁਹਾਡੀ ਆਪਾਂ ਫਿਰ ਆਪਣੇ ਕੋਲ ਇੱਕ ਹੋਰ ਆਪਸ਼ਨ ਹੈ ਤਾਂ ਲੈਟਸ ਡੂ ਇਟ ਦੈਟ ਵੇ, ਠੀਕ ਹੈ ਜੀ। ਰੁਕੋ ਜਰਾ ਭਾਜੀ, ਨਾ ਆਪਾਂ ਫੋਨ ਤੇ ਗੱਲ ਕਰਦੇ ਹਾਂ ਕਿਉਂਕਿ ਦਿਸ ਗੋਨਾ ਬੀ ਦਾ ਬੈਸਟ ਆਪਸ਼ਨ। ਜੇ ਤੁਹਾਨੂੰ ਸਾਰਿਆਂ ਨੇ ਸੁਣ ਰਿਹਾ ਤਾਂ ਆਹ ਲਓ ਜੀ ਕਪਿਲ ਭਾਜੀ, ਭਾਜੀ ਤੁਸੀਂ ਲਾਈਵ ਹੋ, ਤੁਸੀਂ ਕੋਈ ਨੀ, ਤੁਸੀਂ ਲਾਈਵ ਹੋ, ਤੁਸੀਂ ਦੱਸੋ ਪਲੀਜ਼, ਤੁਸੀਂ ਵਿਊ ਦੱਸੋ ਪਲੀਜ਼ ਆਪਣੇ ਸਿੱਧੂ ਭਾਜੀ ਬਾਰੇ, ਕਿਉਂਕਿ ਥੈਂਕ ਯੂ ਫਸਟ ਆਫ ਆਲ ਤੁਸੀਂ ਜੁਆਇਨ ਕੀਤਾ ਸਾਨੂੰ, ਥੈਂਕ ਯੂ ਸੋ ਮਚ। ਹਾਂਜੀ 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 ਹਾਂਜੀ
ओके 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 मैं समझ गया गल थोड़ी सारी। थैंक यू सो मच, थैंक यू भाई, थैंक यू सर, थैंक यू सो मच गौरव भाजी, थैंक फॉर ज्वाइनिंग, आई रियली अप्रिशिएट दैट, थैंक यू सो मच। हम भी फिर गल, थैंक यू, थैंक यू, थैंक यू। अपने नाल हुन हुन जुड़े गौरव, गौरव कैन यू पुट गौरव ऑन द दैट पॉसिबल प्लीज, गौरव हेलो मेजर संधु जी ना सानू करोगे जॉइन पे करवा दोगे मेजर संधु जी के साथ प्लीज। हेलो मेरे ख्याल वो है ही या पहले ही अंदर है ना मेजर? हां जी हां जी मैं हैगा जी इथे। भाई सत श्री अकाल मेजर, मेजर भाई थोड़ा बहुत बहुत शुक्रिया तुम्हें ज्वाइन किया भाजी। हां जी मेनू कहा गया सी ज्वाइन करने लिए, थैंक यू। की हाल है ग्लैडी? ठीक है भाजी बहुत बढ़िया, थैंक यू। ਤੁਸੀਂ ਸਾਰੇ ਮੇਜਰ ਸੰਧੂ ਜੀ ਨੂੰ ਜਾਣਦੇ ਹੋਗੇ, ਇਹ ਫੇਮਸ ਸਿੰਗਰ ਨੇ 2007 ਚ ਸ਼ਾਰਟ ਤੇ 2012 ਤੇ ਦੁਬਾਰਾ ਸ਼ੂਟ ਕਰਨ ਤੋਂ ਚਾਲੀ ਨੇ ਤੇ ਇਹਨਾਂ 2015 ਤੱਕ ਜਾਣਾ ਮੈਂ ਕੋਲ ਸਾਥ ਨਾ ਹਮ ਰੀਸੈਂਟਲੀ 2015 ਤੋਂ 2020 ਤੱਕ ਪਹੁੰਚਣਾ ਮੈਂ ਕੋਲ ਸਾਥ ਤੋਂ 80 ਇਹ ਲਫੇੜਾ ਜਿਹਦੇ ਬਾਰੇ ਤੁਸੀਂ ਵਿਚਾਰ ਲੈਨੇ ਹੋ ਗਲੈਡੀ ਉਸੇ ਦੇ ਠੁੱਕੇ ਆਪਾਂ ਨੇ, ਕਿਉਂਕਿ ਇਹੋ ਜਿਹੇ ਬੰਦੇ ਗੁੰਡਾ ਕਰਦੀ ਕਰਨ ਵਾਲੇ ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਅੱਜ ਬੇਸਮਝ ਬੱਚਿਆਂ ਨੂੰ ਇਹ ਗੁੰਡਾ ਕਰਦੀ ਵਾਲੇ ਗਾਣੇ ਗਾ ਕੇ ਆਪਣੇ ਪਿੱਛੇ ਲੈਣਾ ਚਾਹੁੰਦੇ ਆ ਤਾਂ ਉਹਦੇ ਤੋਂ ਪੈਸਾ ਕਮਾਉਂਦੇ ਆ ਤੇ ਇਹ ਲਾਂਤ ਨੇ ਸਮਾਜ ਵਾਸਤੇ। ਤੇ ਮੇਰੀ ਲਫੇੜਾ ਸੀਰੀਜ਼ ਸਟਾਰਟ ਹੋ ਗਈ ਹੈ, ਇਹ ਬੰਦ ਨਹੀਂ ਹੋਣੀ, 2-3 ਸਾਲ ਤੱਕ ਮੈਂ ਚਲਾਉਂਦਾ ਰਹੂੰਗਾ। ਪਰ ਇਹੋ ਜਿਹੜੇ ਇਹੀ ਸੋਚ ਵਾਲੇ ਬੰਦੇ ਨੇ ਗਾਣੇ ਗਾਉਂਦੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਤਲਵਾਰਾਂ ਤੇ ਰੱਖ ਕੇ ਰੋਟੀਆਂ ਖਾਂਦੇ ਆ, ਸਾਡੇ ਬਿਲੋਂਗ ਕਰਦੇ ਆ, ਬੰਦਾ ਮਾਰ ਕੇ ਰੋਟੀ ਖਾਂਦੇ ਆ। ਇਹ ਪੁਰਾਣਾ ਜ਼ਮਾਨਾ ਨਹੀਂ ਰਾਜੇ ਰਾਣੀਆਂ ਦਾ ਕਿ ਰਾਜ ਉਹਨਾਂ ਸੋਨਾ ਖਰੀਦੇ ਨਾਲ ਜਿੰਨਾ ਮਰਜ਼ੀ ਕਰ, ਕਦੇ ਕਹਿੰਦਾ ਮੈਂ ਧੱਕਾ ਕਰਦਾ, ਕਦੇ ਕਹਿੰਦਾ ਮੈਂ ਰੇਤ ਛਾਤੀ ਤੇ ਚੜ ਦੇਣੀ ਹੈ, ਕਦੇ ਕਹਿੰਦਾ ਮੈਂ ਮਾਮਿਆਂ ਤੋਂ ਡਰਦਾ ਨੀ, ਕਦੇ ਕੁਛ ਕਹਿੰਦਾ। ਇਹ ਤਾਂ ਦਿਮਾਗ ਖਰਾਬ ਵਾਲਾ ਬੰਦਾ ਹੀ ਇਹੋ ਜਿਹੇ ਗਾਣੇ ਲਿਖ ਤੇ ਗਾ ਸਕਦਾ, ਪਰ ਅੱਜ ਸਕੂਨ ਨਹੀਂ ਕਰ ਜੂਗਾ। ਜੋ ਵੀ ਚੀਜ਼ ਬੰਦੇ ਨੂੰ ਚੰਗੀ ਲੱਗਦੀ ਹੈ, ਜਿਹੜੇ 18 ਸਾਲ ਤੋਂ ਥੱਲੇ ਵਾਲੇ ਬੱਚੇ ਉਹ ਨਾ ਸਮਝਣੇ, ਉਹ ਵਿਚਾਰਿਆਂ ਨੂੰ ਚੰਗੇ ਬੰਦੇ ਦਾ ਪਤਾ ਨਹੀਂ ਹੁੰਦਾ, ਉਹਦੇ ਪਿੱਛੇ ਲੱਗ ਜਾਂਦੇ ਆ ਉਹ। ਇਸ ਕਰਕੇ ਇਹੋ ਜਿਹੇ ਬੰਦਿਆਂ ਦੀ ਥਾਂ ਸਮਾਜ ਦੇ ਵਿੱਚ ਗਾਇਕੀ ਚ ਨਹੀਂ ਹੋਣੀ ਚਾਹੀਦੀ, ਇਹਨਾਂ ਦੀ ਥਾਂ ਤਾਂ ਜੇਲ੍ਹਾਂ ਚ ਹੋਣੀ ਚਾਹੀਦੀ ਹੈ। ਪਰ ਗਵਰਨਮੈਂਟ ਨੇ ਕੇਸ ਕਰਕੇ ਵੀ ਇਹਨਾਂ ਤੇ ਇਹਨਾਂ ਨੂੰ ਆਪਣੀ ਕਠਪੁਤਲੀ ਬਣਾ ਲਿਆ, ਜਿਵੇਂ ਬਾਂਦਰੀ ਜਿਹੜਾ ਮੰਦਾਰੀ ਹੈ ਨਾ ਬਾਂਦਰੀ ਨਚਾਉਂਦਾ, ਤੇ ਉਹ ਇਸ ਤਰ੍ਹਾਂ ਕਰਕੇ ਹੁਣ ਪੁਲਿਸ ਨੂੰ ਜਿੱਧਰ ਨੂੰ ਨਚਾਉਂਦੀ ਹੈ, ਪੰਜ ਚਾਰ ਸਿੰਗਰਾਂ ਨੂੰ ਜਿਨ੍ਹਾਂ ਤੇ FIR ਦਰਜ ਹੋਈ ਹੋਈ ਹੈ ਉਧਰ ਨੂੰ ਨੱਚਦੇ ਆ। ਸੋ ਇਹ ਸਮਾਜ ਦੇ ਵਿੱਚ ਗੰਦ ਨੇ, ਜਿੰਨੀ ਛੇਤੀ ਗੰਦ ਚੱਕਿਆ ਜਾਵੇ ਉਨੀ ਛੇਤੀ ਪੰਜਾਬ ਵਾਸਤੇ ਫਾਇਦਾ ਹੋਊਗਾ। ਜੇ ਇਹ ਸਰਕਾਰ ਨੇ ਜਾਂ ਪੁਲਿਸ ਨੇ ਕੰਮ ਨਾ ਕੀਤਾ ਤਾਂ ਲੋਕਾਂ ਨੂੰ ਆਪ ਕਰਨਾ ਪੈਣਾ, ਸਾਡੀ ਕੰਪੇਨ ਚਾਲੂ ਹੈ। ਜੇ ਤੁਸੀਂ ਉਹਨਾਂ ਦੀ ਚੜ੍ਹਦੀ ਕਲਾ ਰੱਖਣੀ ਹੈ ਤੇ ਫਿਰ ਬਾਕੀਆਂ ਦੀ ਜਿਹੜੀ ਮੈਂ ਸੁਣਦਾ ਬੋਲੋ ਕਲਾ ਕਿਵੇਂ ਹੋ ਜੂਗੀ, ਇਹ ਤਾਂ ਗਲਤ ਗੱਲ ਕਹਿ ਗਏ ਤੁਸੀਂ। ਮੈਂ ਤਾਂ ਨਿਕਲ ਮੈਂ 2007-06 ਰੂਪ ਇੱਕ ਪਾਸੇ ਮੇਜਰ ਭਾਈ ਗੁੰਡਿਆਂ ਦੀ ਮੇਜਰ ਦੀ ਕਲਾ ਦੀ ਅਰਦਾਸ ਕਰ ਰਹੇ ਹੋ, ਬਹੁਤ ਗਲਤ ਗੱਲ ਹੈ ਜਿਹੜੀ ਗੱਲ ਕਹਿ ਰਹੀ ਹੈ। ਭਾਜੀ ਮੈਂ ਉਹਦੀ ਭਾਜੀ ਭਾਜੀ ਮੈਂ ਉਹਦੀ ਕਲਮ ਨੂੰ ਮੁੱਕਾ ਰਿਹਾ ਕਿਉਂਕਿ ਉਹਦੇ ਥੋਟ ਹੈ, ਉਹਦੀ ਕਲਮ ਵਧੀਆ, ਉਹਦੇ ਨਹੀਂ ਨਹੀਂ ਉਹਦੀ ਕਲਮ ਨੂੰ ਉਹਦੀ ਉਨੀ ਦੇਰ ਤੱਕ ਵਧੀਆ ਨਹੀਂ ਕਹਿ ਸਕਦੇ ਜੀ। ਸਹੀ ਕਹਿ ਰਹੇ ਹਾਂ, ਵਧੀਆ ਨਹੀਂ ਲਿਖੂ ਪੁੱਟ ਚੁੱਕ ਮੈਂ ਤੈਨੂੰ ਮੈਂ ਮੇਜਰ ਸੰਧੂ ਭਾਜੀ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਭਾਜੀ, ਹੈ ਨਾ ਤੁਹਾਨੂੰ ਤੇ ਆਵਾਜ਼ ਆਉਂਦੀ ਭਾਜੀ? ਹਾਂਜੀ ਭਾਜੀ ਮੈਂ ਤੁਹਾਨੂੰ ਸੁਣਿਆ ਸੀਗਾ, ਤੁਸੀਂ ਮੈਂ ਤੁਹਾਡਾ ਇੰਟਰਵਿਊ ਸੁਣਿਆ ਸੀਗਾ। ਹਾਂਜੀ ਮੈਂ ਤੁਹਾਡਾ ਇੰਟਰਵਿਊ ਸੁਣਿਆ ਸੀਗਾ, ਤੁਸੀਂ ਮੱਕੜ ਭਾਜੀ ਨੂੰ ਇੰਟਰਵਿਊ ਦੇ ਰਹੇ ਸੀਗੇ ਡੇਲੀ ਪੋਸਟ ਤੇ, ਹੈ ਨਾ? ਮੈਂ ਯੂਟਿਊਬ ਤੇ ਦੇਖਿਆ ਸੀਗਾ ਤੁਹਾਡਾ ਇੰਟਰਵਿਊ ਜੀ, ਤੇ ਤੁਹਾਡੀ ਕਲਮ ਵੀ ਮੈਂ ਸਰਾਹ ਮੈਨੂੰ ਜਿਹੜੇ ਤੁਸੀਂ ਗਾਣੇ ਲਿਖੇ ਸੀ ਲਫੇੜਿਆਂ ਵਾਲੇ, ਹੈ ਨਾ, ਤੁਸੀਂ ਬਹੁਤ ਘੈਂਟ ਲਿਖੇ ਆ, ਹੈ ਨਾ। ਪਰ ਭਾਜੀ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਿਹੜਾ ਕੋਈ ਵੀ ਭਾਵੇਂ ਦੇਸ਼ ਨੂੰ ਲੈ ਲਓ ਕਿਸੇ ਕੰਟਰੀ ਨੂੰ ਲੈ ਲਓ, ਕਿਉਂਕਿ ਯੂਥ ਹੀ ਉਹਦਾ ਸਭ ਕੁਛ ਹੁੰਦਾ ਆ। ਜੋ ਯੂਥ ਕਹਿੰਦਾ ਫਿਰ ਦੈਨ ਉਦੋਂ ਬਾਅਦ ਕਾਲੇ ਸੁਣਦੇ ਆ ਗੋਰੇ। ਹਾਂਜੀ ਭਾਜੀ ਮੈਂ ਇਹ ਕਹਿ ਰਿਹਾ, ਇੱਕ ਮਿੰਟ ਯਾਰ ਤੂੰ ਚੁੱਪ ਕਰ ਯਾਰ, ਮੈਂ ਇਹ ਕਹਿ ਰਿਹਾ ਭਾਜੀ ਕਿ ਉਹਦਾ ਕਹਿਣ ਦਾ ਮਤਲਬ ਇਹ ਆ
ਕਿ ਮੂਸੇ ਵਾਲਾ ਇਹ ਕਹਿੰਦਾ ਹੈ ਕਿ ਜੇ ਉਹ ਯੂਥ ਨੂੰ ਪਸੰਦ ਆ ਨਾ, ਯੂਥ ਦਾ ਟੇਸਟ ਦੇ ਰਿਹਾ ਉਹ ਯੂਥ ਨੂੰ। ਜ਼ਹਿਰ ਦੇਣ ਨੂੰ ਤਿਆਰ ਹੋ ਤੁਸੀਂ? ਪਰ ਯੂਥ ਹੁਣ ਤਾਂ ਨੀ ਕਰਦਾ, ਤੇ ਯੂਥ ਬਹੁਤ ਚਿਰ ਤੋਂ ਕਰ ਰਿਹਾ, ਹੁਣ ਤਾਂ ਨੀ ਕਰ ਰਿਹਾ। ਮੈਂ ਇੱਕ ਕਹਿ ਰਹੀ ਮੈਂ ਭਾਜੀ ਬਿਲਕੁਲ ਅੰਡਰਸਟੈਂਡ ਕਰ ਰਿਹਾ ਕਿ ਪੰਜਾਬ ਚ ਚਿੱਟਾ ਬਹੁਤ ਜਣੇ ਪੀਂਦੇ ਆ, ਹਨਾ ਖਾਂਦੇ ਆ, ਇਹ ਯੂਥ ਭਾਜੀ ਡਿਪੈਂਡ ਆਪਣੇ ਤੇ ਹੀ ਕਰਦਾ ਇਹ ਬਾਹਰਲੇ ਮੁਲਕ ਕਰ ਹੈ। ਮੇਰੇ ਕਹਿਣ ਦਾ ਭਾਵ ਹੈ ਜਿਹਦਾ ਵਪਾਰ ਹੈ ਉਹਨੂੰ ਤਾਂ ਪ੍ਰੋਫਿਟ ਹੋ ਰਿਹਾ, ਉਹ ਤਾਂ ਚਿੱਟਾ ਵੀ ਵੇਚੂਗਾ, ਸਭ ਕੁਝ ਕਰੂਗਾ, ਪਰ ਜਿਹੜੇ ਚੰਗੇ ਬੰਦੇ ਨੇ ਉਹ ਇਹੋ ਜਿਹਾ ਗੰਦ ਨਹੀਂ ਵੇਚ ਸਕਦੇ, ਮਰਦੇ ਮਰ ਜਾਣਗੇ ਪਰ ਆਪਣੀ ਮੁਕਾਮ ਤੇ ਖੜੇ ਆ ਉਹ। ਭਾਜੀ ਉਹ ਵੇਚਣ ਥੋੜੀ ਡਿਆ ਭਾਜੀ, ਨਾ ਉਹ ਵੇਚਣ ਡਿਆ ਆ, ਨਾ ਨਾ ਉਹ ਪਿਜੇ ਭਾਜੀ ਮੇਰੀ ਗੱਲ ਸੁਣੋ, ਮੂਸੇ ਵਾਲੇ ਨੇ ਅੱਜ ਦੇ ਅੱਜ ਤੱਕ ਜਿੰਨੇ ਵੀ ਉਹਦੇ ਗਾਣੇ ਆਏ ਆ ਉਹਦੇ ਗਾਣੇ ਚ ਕਦੇ ਨਸ਼ੇ ਦਾ ਜ਼ਿਕਰ ਨਹੀਂ ਹੋਇਆ, ਕਦੇ ਉਹਨੇ ਨੰਗੇਜ਼ ਨਹੀਂ ਦਿਖਾਇਆ, ਉਹ ਕਦੇ ਕੋਈ ਵੀ ਬੰਦਾ ਮੂਸੇ ਵਾਲੇ ਨੂੰ ਸ਼ੇਅਰ ਨਹੀਂ ਕਰਦਾ ਵੀ ਇਹ ਉਹ ਇਹ ਚੀਜ਼ਾਂ ਦਿਖਾ ਰਿਹਾ। ਪਰ ਉਹ ਯਾਰ ਇਹ ਥੋੜੀ ਨਾ ਕਹਿੰਦਾ ਕਿ ਤੁਸੀਂ ਅੱਜ ਅਸਲਾ ਚੱਕੋ, AK-47 ਚੱਕ ਕੇ ਘਰਾਂ ਚ ਵੜ ਦੇ ਲੋਕਾਂ ਦੇ, ਇਹ ਥੋੜਾ ਨਾ ਕਹਿੰਦਾ ਮੂਸੇ ਵਾਲਾ। ਮੂਸੇ ਵਾਲਾ ਤੇ ਆਪ ਕਹਿੰਦਾ ਕਿ ਮੈਨੂੰ ਸੁਣਨਾ ਬੰਦ ਕਰ ਦੋ ਯਾਰ, ਜਿਹਨੂੰ ਨਹੀਂ ਪਸੰਦ ਸੁਣਨਾ ਬੰਦ ਕਰੋ, ਸਿੱਧੀ ਜੀ ਗੱਲ ਹੈ। ਬਾਕੀ ਇਹ ਕਹਿੰਦਾ ਬਾਕੀ ਜਿਹੜੇ ਕਲਾਕਾਰ ਕਹਿੰਦੇ ਹੋਵੇ, ਚਲੋ ਚਲੋ ਤੁਹਾਡੀਆਂ ਗੱਲਾਂ ਬਹੁਤ ਵਧੀਆ ਨੇ, ਬਹੁਤ ਠੀਕ ਹੈ, ਮੈਂ ਰਜਾਮੰਦ ਹੋਵਾਂ ਨਾ ਹੋਵਾਂ ਇਹ ਤਾਂ ਬੇਵਲੀ ਗੱਲ ਹੈ, ਪਰ ਮੈਂ ਹੁਣ ਤੁਹਾਨੂੰ ਇਹ ਪੁੱਛਦਾ ਅਪ ਟੂ ਸਰਟਨ ਮੁਕਾਮ ਬੰਦਾ ਜਦੋਂ ਹਾਸਲ ਕਰ ਲੈਂਦਾ ਫਿਰ ਤਾਂ ਤੁਸੀਂ ਚੰਗਾ ਗਾਣਾ ਸ਼ੁਰੂ ਕਰ ਦੋ, ਫਿਰ ਵੀ ਤੁਹਾਨੂੰ ਫੋਲੋ ਕਰਨਗੇ ਲੋਕ, ਤੁਸੀਂ ਕੋਈ ਦੁਕਾਨ ਖੋਲੀ ਹੋਈ ਹੈ ਠੀਕ ਹੈ ਨਾ, ਮੈਨੂੰ ਦੁਕਾਨ ਚਾਹੀਦਾ, ਮੈਂ ਆਸ਼ੀਰਵਾਦ ਆਟਾ ਚਾਹੀਦਾ ਆ, ਤੇ ਤੁਸੀਂ ਰੱਖਿਆ ਮੱਕੀ ਦਾ ਆਟਾ, ਤੇ ਮੈਂ ਤੁਹਾਨੂੰ ਕਹਿਣਾ ਭਾਜੀ ਆਸ਼ੀਰਵਾਦ ਆਟਾ ਚਾਹੀਦਾ ਆ, ਤੇ ਮੇਰੇ ਕਰਕੇ 10 ਬੰਦੇ ਹੋਰ ਆ ਰਹੇ ਤੁਹਾਡੇ ਕੋਲ, 10 ਤੋਂ ਫਿਰ ਉਹ ਚੇਅਰ ਬਣਦੀ ਜਾ ਰਹੀ ਆ 50 ਬੰਦਿਆਂ ਦੀ, ਤੇ ਤੁਸੀਂ ਕਹਿੰਦੇ ਨਹੀਂ ਭਾਜੀ ਮੇਰੇ ਕੋਲ ਤਾਂ ਮੱਕੀ ਦਾ ਹੀ ਆਟਾ ਪਿਆ ਆ, ਦਾਰੂ ਪੀਂਦੇ ਆ, ਮੋਦੀ ਨੇ ਠੇਕੇ ਬੰਦ ਕਰ ਦਿੱਤੇ ਤੇ ਕੈਪਟਨ ਪਿੱਟ ਪਿੱਟ ਕੇ ਮਰ ਗਿਆ ਕਿ ਠੇਕੇ ਖੋਲੋ, ਮੇਰੀ ਇਨਕਮ 6,000 ਕਰੋੜ ਦੀ ਜਿਹੜੀ ਹੈ ਉਹ ਘਟ ਗਈ ਹੈਨਾ, ਪਰ ਜਦੋਂ ਠੇਕੇ ਖੁੱਲੇ ਨੀ ਫਿਰ ਵੀ ਤਾਂ ਸਰਦਾ ਹੀ ਹੈ। ਜੇ ਤੁਸੀਂ ਦੁਕਾਨ ਭਾਜੀ ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿੰਦਾ ਭਾਜੀ, ਪਤਾ ਕੀ ਹੁੰਦਾ, ਇੱਕ ਦਿਨ ਸਿਸਟਮ ਹੁੰਦਾ, ਹਿੰਦੁਸਤਾਨ ਨਾਲ ਸਾਨੂੰ ਬੜਾ ਪਿਆਰ ਹੈ ਆਪਣੇ ਇੰਡੀਆ ਨਾਲ, ਇਹ ਸਾਨੂੰ ਮਜਬੂਰੀਆਂ ਨੇ ਬਾਹਰਲੇ ਮੁਲਕਾਂ ਚ ਘੱਲ ਪਾਇਆ, ਪਰ ਮੈਂ ਇੱਕ ਗੱਲ ਦੱਸਦਾ, ਉਹ ਜਿਹੜੇ ਦਰਖਤ ਦੀ ਨਾ ਜੜ ਖਰਾਬ ਹੋ ਗਈ ਹੋਵੇ ਨਾ, ਉਹਨੂੰ ਪਾਣੀ ਦੇਣ ਦਾ ਕੋਈ ਫਾਇਦਾ ਨੀ, ਉਹ ਸਾਡੀ ਜੜ ਹੀ ਖਰਾਬ ਹੈ ਸਿਸਟਮ ਦੀ ਨਾ, ਉਹ ਭਾਵੇਂ ਠੇਕੇ ਖੋਲ ਲੋ ਨਹੀਂ ਹੋਣ, ਆਪਾਂ ਵੀ ਜ਼ਹਿਰ ਪਾਣ ਲੱਗ ਜਾਈਏ ਫਿਰ। ਮੈਂ ਇਹ ਕਹਿ ਰਿਹਾ ਸੀ ਵੀ ਚਲੋ ਉਹ ਆਪਣਾ ਇੱਕ ਕੰਮ ਕਰ ਰਿਹਾ, ਉਸ ਤੋਂ ਬਾਅਦ ਸਾਡੀ ਵੀ ਤੇ ਇੱਕ ਜ਼ਿੰਮੇਵਾਰੀ ਬਣਦੀ ਹੈ ਨਾ, ਵੀ ਅਸੀਂ ਵੀ ਉਸ ਚੀਜ਼ ਨੂੰ ਏਦਾਂ ਨਾ ਲਈਏ ਵੀ ਉਹਦੇ ਮਤਲਬ ਦੇ ਉੱਤੇ ਅਸੀਂ ਟਿਕ ਜਾਈਏ, ਵੀ ਆਹ ਗਾਣੇ ਦਾ ਮਤਲਬ ਦਿੱਤਾ ਆਪਾਂ ਏਦਾਂ ਹੀ ਕਰਨਾ, ਗਾਣਾ ਇੱਕ ਇੰਜੋਏ ਕਰਨ ਲਈ ਗਾਣਾ ਹੈ, ਆਪਣੀ ਲਾਈਫ ਦੇ ਅੰਦਰ ਉਹਨੂੰ ਅਸੀਂ ਲੈ ਕੇ ਆਉਣਾ ਨਹੀਂ, ਲੈ ਕੇ ਆਉਣਾ ਇੰਡੀਵਿਜੁਅਲ ਦੇ ਉੱਤੇ ਹੈ। ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਤੇ ਭਾਈ ਤੁਹਾਨੂੰ ਇਹ ਮੁਬਾਰਕ, ਤੁਸੀਂ ਮੈਂ ਤਾਂ ਕਹਿੰਦਾ ਸਵੇਰੇ ਪਾਠ ਦੀ ਥਾਂ ਵੀ ਮੂਸੇ ਵਾਲਾ ਸੁਣੋ ਤੇ ਸ਼ਾਮ ਨੂੰ ਰਹਿ ਰਾਸ ਵੇਲੇ ਵੀ ਮੂਸੇ ਵਾਲਾ ਸੁਣੋ, ਤੇ ਮੇਰੀ ਕੋਈ ਥੋੜਾ ਲੈ ਚੰਗਾ ਲੱਗਦਾ ਤੇ ਤੁਸੀਂ, ਮੈਂ ਕਹਿੰਦਾ ਸਵੇਰੇ ਤੇ ਸ਼ਾਮ ਸੁਣੋ, ਚਲੋ ਗੁਰਬਾਣੀ ਨੂੰ ਨਹੀਂ ਲੈਂਦੇ, ਸਵੇਰੇ ਉੱਠ ਕੇ ਵੀ ਸੁਣੋ, ਸ਼ਾਮ ਨੂੰ ਸੌਣ ਲੱਗੇ ਵੀ ਸੁਣੋ। ਭਾਜੀ ਕਈ ਲੋਕੀ ਸੁਣਦੇ ਪਏ ਨੇ, ਭਾਜੀ ਕਈ ਲੋਕੀ ਸੁਣਦੇ ਪਏ ਨੇ, ਚੱਲੀ ਦਾ ਟੱਕਾ ਵਾਲਾ ਭਾਜੀ ਮੂਸੇ ਵਾਲੇ ਟੱਕਾ ਨੇ ਤੇ ਚੱਲਦਾ ਆ ਭਾਜੀ, ਫਿਰ ਇੱਥੇ ਲੜਾਈ ਹੋ ਜਾਣੀ ਆ। ਨਹੀਂ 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 ਉਹ ਮੈਂ ਉਹ ਕਿ ਦੇਖੋ, ਜੇ ਤੁਸੀਂ ਲੜਾਈ ਕਰਨ ਦੇ ਮੂਡ ਦੇ ਵਿੱਚ ਹੋ, ਅਸੀਂ ਭਾਈ 82 ਤੋਂ ਲੈ ਕੇ 84 ਆਪਣੇ ਤਨ ਤੇ ਹੰਡਾਇਆ, ਇਹ ਨਾ ਤੁਸੀਂ ਕਹੋ ਕਿ ਲੜਾਈ ਸੇਮ ਗੱਲ ਤੁਸੀਂ ਇੰਟਰਵਿਊ ਚ ਮੱਕਰ ਭਾਈ ਨੂੰ ਕਹੀ ਸੀ ਭਾਜੀ, ਅੱਜ ਸੇਮ ਗੱਲ ਲੜਾਈਆਂ ਲੜੂਈਆਂ ਵਾਲੇ ਰਸਤਿਆਂ ਚੋਂ ਭਾਜੀ ਨੇ ਇੰਟਰਵਿਊ ਚ ਕਹੀ ਸੀ, ਤੁਹਾਨੂੰ ਪਤਾ ਹੁੰਦਾ ਕਿ ਜਿਹੜੇ
लगे भाजी चाहते हो ਗੁਰੂ ਭਾਈ ਦੀ ਵੀਡੀਓ ਹੈਂਗ ਹੋਈ ਲੱਗਦਾ ਅੱਛਾ ਚਲੋ ਤੁਸੀਂ ਕੋਈ ਨਹੀਂ ਐਨੀਵੇ ਇੱਕ ਮਿੰਟ ਗੁਰਸ਼ਨ ਭਾਜੀ ਆ ਜਾਓ ਗੁਰਸ਼ਨ ਭਾਜੀ ਨਹੀਂ ਦੇਖੋ ਭਾਈ ਨੇ ਇੱਕ ਪੁਆਇੰਟ ਰੱਖਿਆ ਆਪਣਾ ਆਪਾਂ ਸਤਿੰਦਰ ਸਰਤਾਜ ਦੇ ਵੀ ਗਾਣੇ ਸੁਣਦੇ ਹਲੇ ਕੱਲ ਪਰਸੋਂ ਸੀ ਲਾਈਵ ਸੀ ਉਹ ਰਿੰਪੀ ਭਾਈ ਲਾਈਵ ਸੀ ਅਸੀਂ ਸਿੱਧੂ ਤੇ ਵੀ ਗਾਣੇ ਤੇ ਇਹਦਾ ਮਤਲਬ ਇਹ ਨਹੀਂ ਅਸੀਂ ਉਹ ਗਾਣਿਆਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਇਦਾਂ ਲੈਣਾ ਵੀ ਮੇਰਾ ਤੇ ਕੱਲ ਤੋਂ ਇਹੀ ਚੱਲਣਾ ਹੈ ਮੈਂ ਇਦਾਂ ਹੀ ਕਰਨਾ ਇਹ ਗਾਣਾ ਹੈ ਐਂਟਰਟੇਨ ਕਰਨ ਲਈ ਇਹ ਗਾਣਾ ਗਾਣੇ ਨੂੰ ਗਾਣੇ ਦੇ ਤਰੀਕੇ ਨਾਲ ਲਿੱਤਾ ਜਾਵੇ ਇਹਨੂੰ ਆਪਣੀ ਪਰਸਨਲ ਲਾਈਫ ਦੇ ਅੰਦਰ ਨਹੀਂ ਇੰਡੀਵਿਜੁਅਲ ਲੈਣਾ ਚਾਹੀਦਾ ਆਈ ਡੋਨਟ ਥਿੰਕ ਸੋ ਗਲਤ ਸਹੀ ਗੱਲ ਹੈ ਭਾਜੀ ਬਿਲਕੁਲ ਸਹੀ ਗੱਲ ਕੀਤੀ ਤੁਸੀਂ ਜੇ ਹੁਣ ਅਸੀਂ ਸਿੱਧੂ ਮੂਸੇਵਾਲਾ ਦਾ ਗਾਣਾ ਲੈ ਕੇ ਗਏ ਵੀ ਅਸੀਂ ਰੇਂਜ ਐਂਡੇਵਰ ਲੈਣੀ ਤੇ ਬੰਦੇ ਤੇ ਚੜਾ ਦਈਏ ਤੇ ਸਾਡੀ ਮੂਰਖਤਾ ਆ ਕੱਲਾ ਨਹੀਂ ਭਾਈ ਕੋ ਰੇਂਜ ਲਵਾਂਗੇ ਤੇ ਚੜਾਵਾਂਗੇ ਕੱਲਾ ਸਿੱਧੂ ਹੀ ਕਿਉਂ ਕੱਲਾ ਸਿੱਧੂ ਹੀ ਕਿਉਂ 100 ਦੇ ਵਿੱਚੋਂ ਮੇਰੇ ਖਿਆਲ 90 ਜਾਣੇ ਇਦਾਂ ਦੇ ਗਾਣੇ ਗਾਉਂਦੇ ਆ ਕੱਲੇ ਸਿੱਧੂ ਦੇ ਕਿਉਂ ਗੱਲ ਹੁੰਦੀ ਆ ਗੱਲ ਆਉਂਦੀ ਆ ਕੈਪਟਨ ਤੇ ਜਿਹੜਾ ਭਾਜੀ ਸਿੱਧੂ ਸਿੱਧੂ ਨੂੰ ਟਾਰਗੇਟ ਇਸ ਲਈ ਕਰਦੇ ਸਾਰੇ ਦੇ ਸਾਰੇ ਅੱਜ ਦੇ ਟਾਈਮ 'ਚ ਟਾਰਗੇਟ ਇਸ ਲਈ ਤੁਸੀਂ ਇਹ ਕਹੋਗੇ ਸਿੱਧੂ ਟਾਰਗੇਟ ਇਸ ਲਈ ਕਰਿਆ ਜਾ ਰਿਹਾ ਆ यूट्यूब चैनल है कि मैनू इनकम आउंदी सी मैनू की तकलीफ है तकलीफ उन्हां नूं होनी चाहीदी सी जिहड़े उहदे बराबर दे ने जिन्हां दे शो उहने लै लिया जिन्हां जिन्हां दा सारा कुछ उहनां ने खत्म कर दित्ता ते सिद्धू मूहरे आ गया चीज बुरी लगी है वो मैं कही है बाकी तुसी मैं कहना तुहानू मुबारकां सिद्धू नू भी मुबारकां सिद्धू गाउंदा रहे तुसी सुनदे रहो जे तुहाडा सुधार हुंदा सिद्धू नू सुन के तुसी करो मेनू लगदा भावे सौ वारी मूसेवाला आ जाए बब्बू मान साहब तक नहीं पहुंच सकता बेबी मखसूस करी साहब तक नहीं पहुंच सकता ਜਿਹੜੀ ਸਿੱਧੂ ਮੂਸੇਵਾਲੇ ਦੀ ਕੈਟਾਗਰੀ ਹੈ ਉਹ ਹੋਰ ਤਰ੍ਹਾਂ ਦੀ ਹੈ ਜਿਹੜੀ ਬੱਬੂ ਮਾਨ ਦੀ ਕੈਟਾਗਰੀ ਹੈ ਉਹ ਹੋਰ ਦੀ ਹੈ ਪਰ ਜਿਹੜੀ ਸਤਿੰਦਰ ਸਰਤਾਜ ਦੀ ਹੈ ਉਹ ਬਿਲਕੁਲ ਹੋਰ ਹੈ ਡਿਫਰੈਂਟ ਲਾ ਕੇ ਤੇਰੀ ਬਾਹ ਫੜਨੀ ਉਹਦੀ ਕੈਟਾਗਰੀ ਹੋ ਰਿਹਾ ਹੈ ਬੱਬੂ ਮਾਨ ਤੇ ਗਾਣੀ ਗਾ ਰਿਹਾ ਭਾਜੀ ਕਿ ਨਹੀਂ ਗਾ ਰਿਹਾ ਭਾਜੀ ਮੈਂ 10 ਸਕਿੰਟ ਬੋਲ ਸਕਦਾ ਹਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਕੈਟਾਗਰੀ ਹੈ ਹਰੇਕ ਬੰਦੇ ਦੀ ਡਿਫਰੈਂਟ ਹੈ ਮੈਂ ਇੱਕ ਬੰਦਾ ਇੱਥੇ ਦੇਖਿਆ ਯੂਟਿਊਬ ਦੇ ਉੱਤੇ ਸੱਪ ਖੁੱਡ ਚੋਂ ਕਦੇ ਵੜਦਾ ਸੀ ਕਦੇ ਨਿਕਲਦਾ ਸੀ ਉਹਦੀ ਵੀਡੀਓ ਦੇ 22 million ਵਿਊ ਨੇ ਤੁਹਾਨੂੰ ਦੇਖ ਕੇ ਤੁਸੀਂ ਕੈਟਾਗਰੀ ਨਾ ਡਿਸਾਈਡ ਕਰੋ ਕਿ ਆਹ ਬੰਦਾ ਬਹੁਤ ਹੈ ਸਤਿੰਦਰ ਦੀ ਕੈਟਾਗਰੀ ਦਾ ਬੰਦਾ ਸਤਿੰਦਰ ਦੀ ਕੈਟਾਗਰੀ ਦੀ ਆਵਾਜ਼ ਪੰਜਾਬ ਦੀ ਇੰਡਸਟਰੀ ਦੇ ਵਿੱਚ ਜਾਂ ਬਾਲੀਵੁੱਡ ਦੀ ਇੰਡਸਟਰੀ 'ਚ ਅਜੇ ਤੱਕ ਹੋਈ ਨਹੀਂ ਇਹ ਮੇਰਾ ਮੰਨਣਾ ਆ ਤੁਹਾਡਾ ਮੰਨਣਾ ਕੀ ਹੈ ਉਹਦੀ ਵਰਗੀ ਲੇਖਣੀ ਨਹੀਂ ਉਹਦੇ ਵਰਗੀ ਗਾਇਕੀ ਨਹੀਂ ਉਹਦੇ ਵਰਗੀ ਇੰਨੀ ਮਿੱਠੀ ਆਵਾਜ਼ ਕਦੇ ਨਹੀਂ ਆਈ ਕੰਪੈਰੀਜ਼ਨ ਨਹੀਂ ਹੋ ਰਿਹਾ ਭਾਜੀ ਉਹ ਸਿਰਫ ਆਪਣਾ ਜਿਹੜਾ ਸਿੱਧੂ ਮੂਸੇਵਾਲੇ ਦੇ ਕੁਝ ਫੇਵਰ ਚ ਨੇ ਕੁਝ ਅਨਫੇਵਰ ਚ ਨੇ ਤੁਸੀਂ ਤੁਹਾਡਾ ਜਿਹੜਾ ਵਿਊ ਆ ਉਹ ਬਿਲਕੁਲ ਅਗੇਂਸਟ ਆ ਉਹਨਾਂ ਦੇ ਬਿਲਕੁਲ ਬਿਲਕੁਲ ਜੀ ਮੈਂ ਤਾਂ ਖੋਕ ਵਜਾ ਕੇ ਕਹਿਣਾ ਬਾਈ
अपने व्यूज दिते। मैं गौरव पाजी नूं भी लाना चाहना क्योंकि बेचारे बड़ी देर से वेट कर रहे हैं। गौरव पाजी, हेलो गौरव पाजी, गौरव पाजी हैंग हो गए आगे मेजर भाई सुने बहुत चीजां गलत चल रही ने कल्चर दे अगेंस्ट। अगर असि लाइन च जाइए तो गाने ते बहुत थले आंदे ने कल्चर दे अगेंस्ट, बहुत चीजां पहला तो गलत चल रही ने। ठीक है ना, आपां नूं आप सोचना भी साडे कल्चर लई फेवर की है, आपां कित्थे सही है कित्थे गलत आ। साडे बुजुर्गां ने साडे मां प्यो ने सानूं की सिखाया, असीं उस तरीके नाल अपने आप नूं चलना है। ये नहीं चलना भी गाने ने बोलता इदां करना ते आपां अज इदां ही करना है। बिल्कुल सही, ठीक है, ये गलत है बिल्कुल। ते लिरिक्स है ने, यस लिरिक्स उहदे अगेंस्ट हो सकदे ने, पर ये ते थ्रू आउट द वर्ल्ड चल रहा है यार। म्यूजिक इंडस्ट्री चलदी इदां ही, जदों म्यूजिक इंडस्ट्री दे अंदर चेंज आया ते आपां ये भी सोचिए ना भी अज उस चीज की शायद जरूरत सी। आप हरभजन मान सुनने, उस तो बाद गुरदास मान सुनने, सरदू सिकंदर तो सुनते आ रहे, अज भी गाने लाइए, ओल्ड स्कूल के गाने लाने कि मजे आते हैं, उन्होंने भी सुनी सुनी दी ना कि टाइम तो सुनी। अज की रिक्वायरमेंट यह है तो आपको रिक्वायरमेंट के नाल ही चलना पे, जमाना जिधर चलता है उधर चलना ही पैंता है। यस कुछ परसेंटेज होंगी है लाइक करती है नहीं लाइक करती, वो थोड़ी इंडिविजुअल बंदे दे। हुण मैं ते इत्थों तक ब्रिटेन दे विचकार जिहड़े ब्रिटिश अवार्ड्स होए ने उहदे विचकार सिद्धू मूसे वाले दे लिरिक्स नूं आई थिंक उन्होंने टॉप प्रायोरिटी दित्ती सी, पर उन्हें स्टेज ते बोलिया सी भी मैं इहदे लायक नहीं हैगा, सतिंदर सरताज भाई इहदे लायक हैगा, मैं ते इहदे लायक बिल्कुल नहीं हैगा। सो कॉन्ट्रोवर्सीज ते हुंदियां ने, इह चलदा रहिंदा है, ठीक है ना। शायद इहदे नाल ही इह न्यूज़ च रहिंदे ने, इहदे नाल ही रहिंदे ने, इह इक इह बिजनेस दा इक अजकल पार्ट हैगा भी कॉन्ट्रोवर्सी च रहना, टू बी वेरी ऑनेस्ट। म्यूजिक ਇਦਾਂ ਹੀ ਹੈ, ਅੱਗੇ ਆਏਗਾ ਹੋਰ ਚੇਂਜ ਹੋ ਜਾਏਗਾ, ਮੈਨੂੰ ਲੱਗਦਾ ਹੋਰ ਡਿਫਰੈਂਟ ਆ ਜਾਏਗਾ। ਅੱਜ ਕੱਲ੍ਹ ਮਿਊਜ਼ਿਕ ਬਾਅਦ ਚ ਰਿਲੀਜ਼ ਹੁੰਦਾ, ਗਾਣਾ ਬਾਅਦ ਚ ਰਿਲੀਜ਼ ਹੁੰਦਾ, ਡੀਜੇ ਤੇ ਨਾਲ ਦੀ ਨਾਲ ਉਹਦਾ ਨਵਾਂ ਰੀਮਿਕਸ ਲਿਆ ਕੇ ਲਾਂਚ ਕਰ ਦਿੰਦੇ ਨੇ, ਤੁਸੀਂ ਸਮਝ ਸਕਦੇ ਨਾ ਉਹ ਕਿੱਥੇ ਜਾ ਰਿਹਾ ਹੈ ਮਿਊਜ਼ਿਕ। ਆਬਵੀਅਸਲੀ ਆਬਵੀਅਸਲੀ ਮੈਂ ਕਿਉਂਕਿ ਸਡਨਲੀ ਮਿਊਜ਼ਿਕ ਚੇਂਜ ਹੋ ਰਿਹਾ ਭਾਜੀ, ਪਤਾ ਚੱਲ ਕੀ ਆ ਹੁਣ ਆਪਾਂ ਡਿਗਿੰਗ ਕਰਦੇ ਹਾਂ। ਮੈਨੂੰ ਅੱਜ ਤੱਕ ਮਤਲਬ ਕਿ ਲਾਸਟ 5 ਇਅਰਸ ਮੈਨੂੰ ਅੱਜ ਤੱਕ ਕੋਈ ਵੀ ਰਿਕੁਐਸਟ ਹੈ ਜਿਹੜੀ ਪੁਰਾਣੇ ਗਾਣੇ ਦੀ ਨਹੀਂ ਆਈ, ਮੋਸਟਲੀ ਗਾਣੇ ਦੀ ਆਉਂਦੀ ਹੈ ਜਿਵੇਂ ਨਵੇਂ ਗਾਣੇ ਹੋ ਗਏ, ਸਿੱਧੂ ਮੂਸੇ ਵਾਲਾ, ਕਰਨ ਔਜਲਾ, चमकीला जींस के सॉन्ग्स के बारे में क्या कुछ कहना चाहेंगे? वो किसी और दिन करेंगे चमकीला जी के बारे में, वो भी बड़े मशहूर थे। उन्हें तो भी तो नेक्स्ट लेवल पे सीगा, हां जी उन्हें तो भी नेक्स्ट लेवल पे सीगा, उन्हें तो म्यूजिक भी नेक्स्ट लेवल पे सी, और लोकी सुनते थे चमकीला जी। ज्यादा बंदा डिटेल च जावे ते उन्हें म्यूजिक ते आवे ते चलो तीन चार गाने ते टॉप ते चलदे ने, जदों होर थले डीप डाउन जाओ ते उन्हें दे मीनिंग कढ़ने शुरू करो ते यू नो किथे जा रहे हैं आपा, किथे जा रहे हैं। बिल्कुल भाजी बिल्कुल, तीन चार गाने टॉप ते चलदे ने, उस तों बाद ते सारे डबल मीनिंग गाने ने। खिलाफ मैं अगेंस्ट गल करदा, वो बिल्कुल गलत कर रहे, वो कह रहे ने सवेरे भी सुनो शामी भी सुनो, दिस इज रोंग। एक यूथ की डिमांड है, किसी नूं रोक नहीं सकते, जो तुसीं रोकोगे तो बंदा उधर ज्यादा जाएगा। बिल्कुल, जिस चीज की मैं अपने बच्चे नूं, मेरे बच्चे ठीक है जे सिद्धू का गाना सुनते हैं, जे ट्रेंड च चल रहा है, टिकटॉक से चल रहा है, तुसी इग्नोर नहीं कर सकते, ठीक है। जो कहो भाई आज तो बाद तेरा टिकटॉक बैन है क्योंकि तू सिद्धू के गाने सुनना है, नॉट बी द सॉल्यूशन। बच्चे लुक के सुनेंगे, उन्होंने बच्चे लुक के सुनेंगे, हाँ सॉल्यूशन हो ना, नहीं बिल्कुल नहीं। भाजी देखो देखो जेड़ा मेजर भाजी कह रहे ने, ऑब्वियसली एक डिफरेंट वे है, वो तो चलना बड़ा औखा है, टू बी वेरी ऑनेस्ट। आपा कई भी यार आपा नहीं, क्योंकि
ਜਿਵੇਂ ਤੁਸੀਂ ਕਿਹਾ ਟ੍ਰੈਂਡ ਟ੍ਰੈਂਡ 'ਚ ਨੇ ਗਾਣੇ ਟ੍ਰੈਂਡਿੰਗ 'ਚ ਨੇ ਉਹ ਮਤਲਬ ਵੀ ਉਹ ਠੀਕ ਹੈ ਉਹਦੀ ਲਿਰਿਕਸ ਨੇ ਪਰ ਉਹ ਕਹਿੰਦਾ ਚੰਗੇ ਲੱਗਦੇ ਆ ਅੱਜ ਦੀ ਡੇਟ 'ਚ ਵੀ ਯਾਰ ਦੇਖੋ ਲੇਟੈਸਟ ਸੌਂਗ ਜਿਹੜਾ ਟਿੱਬਿਆਂ ਦਾ ਟਿੱਬਿਆਂ ਦੇ ਪੁੱਤ ਵਾਲਾ ਸੌਂਗ ਹੈਗਾ ਹਾਂਜੀ ਘਰ ਦੇ ਤੁਸੀਂ ਗਰਾਊਂਡ ਦੇ ਉੱਤੇ ਸ਼ੂਟ ਕਰ ਲਿਆ ਪਿੰਡ 'ਚ ਸ਼ੂਟ ਕਰ ਲਿਆ ਲੋਕੀ ਪਤਾ ਨੀ ਲੋਕੇਸ਼ਨ ਸਾਊਂਡ ਸੈਟਸ ਬਣਾ ਬਣਾ ਕੇ ਥੱਕ ਜਾਂਦੇ ਨੇ ਤੇ ਉਹ ਲਿਚਰਲੀ ਉਹਨੇ ਆਪਣੇ ਘਰ ਦੇ ਗਰਾਊਂਡ ਦੇ ਅੰਦਰ ਪਿੰਡ ਦੇ ਅੰਦਰ ਉਹ ਸ਼ੂਟ ਕੀਤਾ ਐਂਡ ਦੇਖੋ ਟ੍ਰੈਂਡ ਕਿੰਨਾ ਕਰ ਰਿਹਾ ਜਿੰਨੇ ਵੀ ਯੂਕੇ ਦੇ ਨੇ ਜਿਹੜੇ ਲੋਕ ਮਤਲਬ ਗਾਣੇ ਦੇ ਰਿਐਕਸ਼ਨ ਦਿੰਦੇ ਨੇ ਹੈ ਨਾ ਯੂਟਿਊਬ ਤੇ ਦੇਖੋ ਭਰਿਆ ਹੋਣਾ ਇਟਸ ਆਲ ਅਬਾਊਟ ਸਿੱਧੂ ਮੂਸੇਵਾਲੇ ਜੇ ਪੰਜਾਬੀ ਸਿੰਗਰ ਤੇ ਰਿਐਕਸ਼ਨ ਹੋ ਰਿਹਾ ਹੈ ਗਲੈਡੀ ਤੇ ਗਲੈਡੀ ਦੇਖੋ ਆਪਾਂ ਇਸ ਗੱਲ ਨੂੰ ਪਹਿਲਾਂ ਗਾਣੇ ਚੱਲਦੇ ਸੀ ਨਾ ਉਹਨਾਂ ਦਾ ਪੈਰਾ ਹੁੰਦਾ ਸੀ ਫਿਰ ਅੰਤਰਾ ਹੁੰਦਾ ਸੀ ਇਹ ਗੱਲਾਂ ਨੇ ਠੀਕ ਹੈ ਨਾ ਮੋਸਟਲੀ ਮੈਂ ਹੁਣ ਮੈਂ ਸਿੱਧੂ ਦਾ ਸ਼ੋਅ ਦੇਖਿਆ ਸੀ ਮਿਲੇ ਸੀ ਇਟਲੀ ਮਿਲੇ ਸੀ ਇਹਨਾਂ ਨੂੰ ਤੇ ਮੈਂ ਬੜਾ ਆਪਣੇ ਆਪ ਨੂੰ ਨਾ ਬੜਾ ਅਨਫੋਰਚੁਨੇਟ ਸੀ ਵੀ ਮੈਨੂੰ ਸਮਝ ਲਾ ਰਹੀ ਸੀ ਵੀ ਜਿਹੜਾ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਪਿਆ ਉਹ ਸਟੇਜ ਦੇ ਉੱਤੇ ਕਿੱਦਾਂ ਗਾਏਗਾ ਕਿੱਦਾਂ ਵੀ ਗੱਲਾਂ ਹੀ ਨੇ ਨਾ ਜਿੱਦਾਂ ਰੈਪਰਸ ਗੱਲਾਂ ਕਰਦੇ ਨੇ ਡੀਜੇ ਦੇ ਪਿੱਛੇ ਉਹਨਾਂ ਗੱਲਾਂ ਕਰੀ ਜਾਣੀਆਂ ਨੇ ਲੋਕੀ ਜਵਾਬ ਦੇ ਰਹੇ ਨੇ ਜਿੱਦਾਂ ਮੋਸਟਲੀ ਤੁਸੀਂ ਡੀਜੇ ਤੇ ਚਲੇ ਜਾਓ ਇੱਕ ਗੱਲ ਕਰਦੇ ਨੇ ਲੋਕੀ ਉਹ ਵੇਵ ਦੀ ਤਰ੍ਹਾਂ ਉਹਨਾਂ ਨੂੰ ਰਿਪਲਾਈ ਕਰਦੇ ਨੇ ਉਹਨੇ ਉਹ ਮੋਸਟਲੀ ਜਿਹੜਾ ਟ੍ਰੈਂਡ ਸੀ ਉਹਨੇ ਉਸੇ ਤਰੀਕੇ ਨਾਲ ਚਲਾਇਆ ਵੀ ਆਪਣਾ ਗਾਣਾ ਜਿਹੜਾ ਸੀ ਲੋਕਾਂ ਨੂੰ ਵੀ ਕਿਹਾ ਮੈਨੂੰ ਫੋਲੋ ਕਰੋ ਤੇ ਉਹਨੇ ਫਿਰ ਲਾਈਵ ਬੈਂਡ ਦੇ ਨਾਲ ਸਾਰਾ ਦਾ ਸਾਰਾ ਗਾਣੇ ਜਿੰਨੇ ਸੀ ਉਹ ਸਾਰੇ ਦੇ ਸਾਰੇ ਲਾਈਵ ਬੈਂਡ ਚ ਪੰਜਾਬੀ ਲਾਈਵ ਬੈਂਡ ਚ ਪੰਜਾਬੀ ਮਿਊਜ਼ਿਕ ਦੇ ਤਰੀਕੇ ਨਾਲ ਢੋਲ ਦੇ ਨਾਲ ਤਰੀਕੇ ਦੇ ਨਾਲ ਉਹ ਗਾਣੇ ਉਹਨਾਂ ਨੂੰ ਕਨਵਰਟ ਕਰਕੇ ਉਦਾਂ ਹੀ ਗਾਇਆ ਇੰਡੀਵਿਜੁਅਲੀ ਵੀ ਮੈਂ ਉਹਦੇ ਨਾਲ ਮਿਲਿਆ ਆਈ ਮੀਨ ਠੀਕ ਹੈ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਬੰਦਾ ਇਹੋ ਜਿਹਾ ਇਸ ਮੁਕਾਮ ਦੇ ਉੱਤੇ ਹੋਵੇ ਲਾਈਫ ਦੇ ਅੰਦਰ ਚੇਂਜਸ ਤੇ ਹੁੰਦੇ ਨੇ ਕਿਉਂਕਿ ਜਿੰਨਾ ਕੁ ਤੁਸੀਂ ਜੇ ਬੋਲੋ ਵੀ ਮੈਂ ਸਾਰਿਆਂ ਨਾਲ ਹੱਸ ਮਿਲ ਕੇ ਏਦਾਂ ਹੀ ਰਵਾਂਗਾ ਤੇ ਲੋਕੀ ਬੈਨੀਫਿਟ ਚੁੱਕਣ ਵਾਲੇ ਵੀ ਬਹੁਤ ਨੇ ਪਰ ਸੋ ਫਾਰ ਵੀ ਮੈਟ ਹਿਮ ਉਹ ਬਹੁਤ ਜ਼ਿਆਦਾ ਹੰਬਲ ਸੀ ਉਹਨੂੰ ਏਦਾਂ ਲੱਗਿਆ ਹੀ ਨਹੀਂ ਵੀ ਉਹ ਹੀ ਇਜ਼ ਲਾਈਕ ਨੈਕਸਟ ਲੈਵਲ ਆਰਟਿਸਟ ਹਾਲਾਂਕਿ ਜੇ ਅਸੀਂ ਸੋਚੀਏ ਵੀ ਯਾਰ ਉਹ ਸਿੱਧੂ ਖੜਾ ਹੈ ਆਪਾਂ ਸੋਚੀਏ ਕਿੱਦਾਂ ਦੀ ਗੱਲ ਕਰਨੀ ਕਿਤੇ ਇਜ਼ ਸੋ ਯੰਗ ਹੀ ਇਜ਼ ਸੋ ਨੈਕਸਟ ਲੈਵਲ ਆਰਟਿਸਟ ਹਾਂਜੀ ਹਾਂਜੀ ਭਾਜੀ ਵਿਦਾਊਟ ਅ ਡਾਊਟ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਉਹ ਵਾਕਈ ਉਹ ਡਿਫਰੈਂਟ ਲੈਵਲ ਦਾ ਨੇ ਆਪਣੇ ਆਪਣੇ ਮਿਊਜ਼ਿਕ ਕੀਤਾ ਹੀ ਬੜਾ ਹਾਈ ਲੈਵਲ ਤੇ ਚਲਾ ਗਿਆ ਮਤਲਬ ਉਹਦਾ ਜਿਹੜਾ ਮਿਊਜ਼ਿਕ ਹੈ ਨਾ ਦੇਖੋ ਆਪਾਂ ਜੇ ਆਪਾਂ ਮਿਊਜ਼ਿਕ ਨੂੰ ਅੰਡਰਸਟੈਂਡ ਕਰਦੇ ਹਾਂ ਠੀਕ ਹੈ ਲਿਰਿਕਸ ਨੂੰ ਭੁੱਲ ਲਿਰਿਕਸ ਉਹਦਾ ਸਾਈਡ ਤੇ ਜਿਹੜਾ ਦਾ ਮਿਊਜ਼ਿਕ ਹੈ ਉਹਦਾ ਬੈਕਗ੍ਰਾਉਂਡ ਹਿਪ ਹੌਪ ਤੇ ਅੰਡਰਗ੍ਰਾਉਂਡ ਹਿਪ ਹੌਪ ਨਾਲ ਮਰਜ ਕਰਕੇ ਆਪਣਾ ਮਿਊਜ਼ਿਕ ਬਣਾਇਆ ਠੀਕ ਹੈ ਉਸ ਤੋਂ ਬਾਅਦ ਗਲੈਡੀ ਇਹ ਵੀ ਸੋਚਣਾ ਆਪਾਂ ਕਹਿੰਦੇ ਹਾਂ ਯੂਥ ਦੀ ਡਿਮਾਂਡ ਹੈ ਹੁਣ ਜਿਹੜੇ ਪੰਜਾਬ ਚ ਕਬੱਡੀ ਮੇਲੇ ਹੁੰਦੇ ਨੇ ਉਹ ਕਰਾਉਣ ਵਾਲੇ ਤੇ ਯੂਥ ਨਹੀਂ ਹੈਗੇ ਉਹ ਤੇ ਪੁਰਾਣੇ ਆਪਣੇ ਜਿਹੜੇ ਬੰਦੇ ਸੱਭਿਆਚਾਰ ਮੇਲੇ ਕਰਾਉਂਦੇ ਸੀ ਉਹੀ ਕਬੱਡੀ ਮੇਲੇ ਕਰਾਉਂਦੇ ਨਾ ਉਹੀ ਪੰਡਿਤ ਤੇ ਉਹਨਾਂ ਬਾਰੇ ਹੁਣ ਉਹ ਕਿਉਂ ਕਰਾ ਰਹੇ ਨੇ ਕਿਉਂਕਿ ਲੋਕਾਂ ਦੀ ਡਿਮਾਂਡ ਹੈ ਵੀ ਅਸੀਂ ਸਿੱਧੂ ਨੂੰ ਸੁਣਨਾ ਹਾਂਜੀ ਹਾਂਜੀ ਵਾਕਈ ਸਹੀ ਗੱਲ ਹੈ ਭਾਜੀ ਦੇਖੋ ਹੁਣ ਮੈਨੂੰ ਇਹ ਨਾ ਕਿਉਂਕਿ ਮੈਂ ਕਿਸੇ ਹੋਰ ਆਰਟਿਸਟ ਦਾ ਨਾਮ ਲੈ ਲੈਣਾ ਕਿੰਨੇ ਦਾ ਨਾਮ ਲਿਆ ਸਕਦਾ ਪਹਿਲਾਂ ਤਾਂ ਤੁਸੀਂ ਦੇਖੋ ਇੱਕ ਟਾਈਮ ਸੀਗਾ ਹਾਂਜੀ ਭਾਜੀ ਬੋਲੋ ਆਵਾਜ਼ ਨਹੀਂ ਆ ਰਹੀ ਤੁਹਾਡੀ ਜਦੋਂ ਕਹਿੰਦੇ ਸੀਗੇ ਉਸ ਟਾਈਮ ਵਿੱਚ ਸਾਰੇ ਕਹਿੰਦੇ ਸੀਗੇ ਕਿ ਹਾਂ ਬਈ ਇੱਕ ਮਨੁੱਖ ਨੂੰ ਕੋਈ ਕੱਟ ਨਹੀਂ ਸਕਦਾ ਠੀਕ ਆ ਪਰ ਤੁਸੀਂ ਇਹ ਦੇਖੋ ਉਸ ਟਾਈਮ ਦੇ ਉੱਤੇ ਉਸ ਬੰਦੇ ਨੂੰ ਆਣ ਕੇ ਚਮਕੀਲੇ ਨੇ ਸਾਰਿਆਂ ਨੂੰ ਕੱਟਤਾ ਉਹਦਾ ਦੌਰ ਆ ਗਿਆ ਸਦੀਕ ਸਾਹਿਬ ਹੋਣੀ ਪਿੱਛੇ ਹੋ ਗਏ ਸਾਰੇ ਬੰਦੇ ਪਿੱਛੇ ਹੋ ਗਏ ਉਸ ਟਾਈਮ ਦੇ ਉੱਤੇ ਕਿਉਂਕਿ ਉਸ ਟਾਈਮ ਦੇ ਉੱਤੇ ਚਮਕੀਲਾ ਆ ਗਿਆ ਸਾਰਿਆਂ ਦੇ ਕਹਿੰਦੇ ਉਹਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਉਹਦੇ ਸ਼ੋਅ ਬੁੱਕ ਕਰਾਉਣ ਦੀਆਂ ਤਿੰਨ ਤਿੰਨ ਮਹੀਨੇ ਛੇ ਛੇ ਮਹੀਨੇ ਪਹਿਲਾਂ ਉਹਦੀ ਡੇਟ ਲੈਣੀ ਪੈਂਦੀ ਸੀ ਤਾਂ ਉਹਦਾ ਪ੍ਰੋਗਰਾਮ ਮਿਲਦਾ ਸੀਗਾ ਕਿਸੇ ਨੇ ਵਿਆਹ ਤੇ ਕਰਾਉਣਾ ਸੀ ਹੁਣ ਉਹ ਜਿਹੜਾ ਟਾਈਮ ਹੈ ਨਾ ਹਰ ਸਿੰਗਰ ਦਾ 10-15 ਸਾਲ ਬਾਅਦ ਇੱਕ ਸਿੰਗਰ ਏਦਾਂ ਦਾ ਉੱਠਦਾ ਜੋ ਸਾਰਿਆਂ ਨੂੰ ਕ੍ਰੋਸ ਕਰ ਜਾਂਦਾ ਮੂਸੇਵਾਲੇ ਦੀ ਕਲਮ ਨੇ ਸਾਰਿਆਂ ਨੂੰ ਕ੍ਰੋਸ ਕਰਤਾ ਪਰ ਜਿਹੜੇ ਬੰਦੇ ਬੁਲੰਦੀਆਂ ਤੇ ਬੈਠੇ ਆ ਨਾ ਉਹ ਬੁਲੰਦੀਆਂ ਤੇ ਰਹਿਣੇ ਆ ਬਾਕੀ ਜੇ ਆਪਾਂ ਜਿੰਨੇ ਜੋ ਸੁਣਨਾ ਭਾਜੀ ਉਹਨੇ ਸੁਣਨਾ ਹੀ ਹੈ ਜਿਹੜੇ ਪੁਰਾਣੇ ਆਰਟਿਸਟ ਨੇ ਜੋ ਇਹ ਸੋਚ ਕੇ ਆਪਣੇ ਆਪ ਨੂੰ ਹੀ ਯੂ ਨੋ ਸਟ੍ਰੈਸ ਲਾ ਸਟ੍ਰੈਸ ਆਊਟ ਕਰੀ ਜਾਣ ਵੀ ਯਾਰ ਇਹ ਵੱਧ ਗਿਆ ਅੱਗੇ ਨਿਕਲ ਗਿਆ ਸਾਡਾ ਕੀ ਹੋਊਗਾ ਇਦਾਂ ਉਹ ਤੇ ਉਹਨਾਂ ਦੀ ਗਲਤ ਫਹਿਮੀ ਹੈ ਉਹ ਤੇ ਬਹੁਤ ਵੱਡੀ ਗਲਤ ਫਹਿਮੀ ਹੈ ਜਿੰਨੇ ਚੱਲਣਾ ਉਹ ਚੱਲ ਹੀ ਜਾਣਾ ਭਾਵੇਂ ਜਿੰਨਾ ਮਰਜ਼ੀ ਜੋ ਬਸ ਬਿਲਕੁਲ ਭਾਜੀ ਹੁਣ ਸੰਧੂ ਭਾਜੀ ਨੇ ਗਾਣੇ ਲਿਖਿਆ ਸਿੱਧੂ ਮਾਸੀ ਮੂਸੇ ਵਾਲੇ ਦੇ ਅਗੇਂਸਟ ਲਫੇੜੇ ਮੈਂ ਇਹਨਾਂ ਦਾ ਹਾਂ ਮੈਂ ਸੁਣਿਆ ਭਾਜੀ ਖੁਦ ਗਾ ਰਹੇ ਸੀਗੇ ਆਪਣੀ ਵੀ ਗੱਲ ਹੋਈ ਰਾਤੀ ਪਰਸੋਂ ਆਪਾਂ ਬੈਠੇ ਤੇ ਮੈਂ ਵੀ ਲਿਖਿਆ ਗਾਣਾ ਮੈਂ ਸਿੱਧੀ ਦੱਸਾਂ ਠੀਕ ਹੈ ਯਾਰ ਆਪਾਂ ਜਿਹੜੇ ਬੰਦੇ ਨੂੰ ਸ਼ੁਰੂ ਤੋਂ ਸੁਣਦੇ ਫੋਲੋ ਕਰਦੇ ਹਾਂ ਕਦੀ ਬੰਦੇ ਨੂੰ ਦੌਰ ਦੇ ਨਾਲ ਆਪਣੇ
अपने ना तो कभी सोच चेंज करने चाहिए ना शौक चेंज करने चाहिए ना बंदा जिन्होंने फॉलो करता वो बंदे चेंज करने चाहिए। अज मान लो सिद्धू मूसेवाला स्टार है तो मैं कह नहीं जी मैं सिद्धू मूसेवाला का फैन हूँ ठीक है यार वो बंदा अज आन दिया मैं एक बंद ने 25 साल तो सुनता है मैं उन्होंने सुनागा मैं अज वाले बंद थोड़ी सुना क्योंकि मैं वो बंदा वधिया लगता मैं म्यूजिक सुन लगा मैं भी लिखा सीखा गाँव मैंने बहुत छेड़ दिया मैंने कहते गाँव पाया मैं यार ये मैं अपने आप भी लिखदा बंदा अपने लिए लिखता बंदा अपने आप की संतुष्टि करता कि ठीक हाँ मैं ठीक है वधिया पर हूँ मैं कह कि नहीं मैं उस बंद बुरा कह के मैं हिट हो जा पर भाजी फिर तो काउंटर वापसी छेड़ने वाली गल है मान लो भी मैं 50 बंद गलत सुना पंजा दाल सुना 10 मिनट चंगा कह गए फिर मैं हिट हो गया फिर बब्बू मान साहब कहते कहते मशहूर मशहूर होने के महान होने के जमीन समान का फर्क है मशहूर हरमन चीमा भी बहुत है मशहूर हरमन चीमा भी बहुत है जिस तरह हम आप कहने सिद्धू मूसे वाले म्यूजिक वधिया है फर्स्ट क्लास है एंटरटेनिंग है सब कुछ है राइट आप चीज आप जी ਆਪਾਂ ਐਂਟਰਟੇਨ ਕਰਦੇ ਹਾਂ ਉਹਦੇ 'ਚ ਆਪਾਂ ਕੁਛ ਵਰਡਿੰਗ ਜਿਹੜੀ ਆਪਾਂ ਪਾਉਂਦੇ ਹਾਂ ਜ਼ਰੂਰੀ ਤਾਂ ਨਹੀਂ ਕਿ ਆਪਾਂ ਹੜਾ ਮਾਰਨੀ ਆਪਾਂ ਆਪਣੀ ਯੂਥ ਨੂੰ ਸਿਖਾਉਣਾ ਹੈ ਜਾਂ ਆਪਾਂ ਕੁਛ ਐਸੀਆਂ ਚੀਜ਼ਾਂ ਕੋਈ ਮੈਸੇਜ ਹੈ ਉਹਦੇ ਗਾਣਿਆਂ 'ਚ ਕੋਈ ਮੈਸੇਜ ਨਹੀਂ ਹੈ ਮੈਂ ਜਿਹੜੇ ਲਿਰਿਕਸ ਨੇ ਮੈਂ ਉਸ ਤੇ ਲਿਰਿਕਸ ਨੂੰ ਮਤਲਬ ਪੂਰੀ ਤਰ੍ਹਾਂ ਕੰਡੈਮਨ ਕਰਦਾ ਹਾਂ ਅੱਛਾ ਤੇ ਲਿਰਿਕਸ ਨੂੰ ਕੰਡੈਮਨ ਕਰਦੇ ਠੀਕ ਭਾਜੀ ਯੂਥ ਦੀ ਡਿਮਾਂਡ ਹੈ ਨਹੀਂ ਨਹੀਂ ਆਹੀ ਤਾਂ ਚੀਜ਼ ਹੈ ਜਿਹੜਾ ਯੂਥ ਗਰੋਇੰਗ ਜਿਹੜੇ ਗਰੋਇੰਗ ਮਾਈਂਡ ਹੈ ਨਾ ਯੂਥ ਦਾ ਉਹ ਜਿੱਧਰ ਮਰਜ਼ੀ ਲੈ ਜਾਓ ਤੁਸੀਂ ਉਸ ਨੂੰ ਉਹਨੂੰ ਜਿਹੜੇ ਮਰਜ਼ੀ ਪਾਸੇ ਲੈ ਜਾਓ ਜੋ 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 ਆਪਣਾ ਕੀ ਕਹਿੰਦੇ ਜੋ ਹੁਣ ਜੋ ਹੁਣ ਗਾ ਰਿਹਾ ਆਪਣਾ ਕੀ ਕਹਿੰਦੇ ਸਿੱਧੂ ਮੂਸੇਵਾਲਾ ਇਹਦੇ ਨਾਲ ਦੇ ਸੇਮ ਗਾਣੇ ਪਹਿਲਾਂ ਵੀ ਚੱਲਦੇ ਪਏ ਸੀ ਨਹੀਂ ਨਹੀਂ ਉਹ ਵੱਖਰੀ ਗੱਲ ਹੈ ਮੈਂ ਖੈਰ ਮੈਂ ਜਿਹੜੇ ਨਵੇਂ ਗਾਣੇ ਨੇ ਮੈਂ ਸਿੱਧੂ ਮੂਸੇਵਾਲੇ ਦੇ ਜ਼ਿਆਦਾ ਗਾਣੇ ਨਹੀਂ ਸੁਣੇ ਜਾਂ ਨਵਿਆਂ ਦੇ ਮੈਂ ਸੁਣਦਾ ਨਹੀਂ ਆਮ ਨੋਰਮਲੀ ਜਿੱਥੇ ਚੱਲਦੇ ਹੁੰਦੇ ਮਾੜਾ ਮੋਟਾ ਜਿਹੜਾ ਸੁਣ ਲਿਆ ਸੁਣ ਲਿਆ ਮਤਲਬ ਇੰਟਰਸਟ ਨਾਲ ਮੈਂ ਨਹੀਂ ਸੁਣਦਾ ਸਹੀ ਜਿਹੜੀ ਗੱਲ ਹੈ ਮਗਰ ਆਪਾਂ ਜਿਹੜਾ ਇਹ ਐਂਟਰਟੇਨਿੰਗ ਮਿਊਜ਼ਿਕ ਪਾ ਕੇ ਆਪਾਂ ਐਂਟਰਟੇਨ ਕਰਵਾ ਰਹੇ ਹਾਂ ਉਹ 'ਚ ਆਪਾਂ ਜੇ ਲਿਰਿਕਸ ਵਧੀਆ ਪਾ ਦਾਂਗੇ ਤਾਂ ਉਹ 'ਚ ਹਰਜ ਕੀ ਹੈ ਪਰ ਫਿਰ ਉਹ ਫਿਰ ਫਿਰ ਉਹ ਯੂਥ ਸੁਣੇ ਗਾਣੇ ਉਹਨੇ ਹੋਰ ਵੀ ਗਾਣੇ ਗਾਏ ਨੇ ਉਹਨੇ ਕਹਿੰਦੇ ਬੰਦੂਕਾਂ ਦੇ ਗਾਣੇ ਨਹੀਂ ਗਾਏ ਉਹਨੇ ਵਾਰਾ ਗਾਈ ਹੈ ਉਹਨੇ ਵਾਰਾ ਵਿਸ਼ੇ ਹੀ ਗਾਈ ਹੈ ਵਾਰਾ ਗਾਈ ਹੈ ਕਿਸੇ ਨੇ ਸੁਣਿਆ ਨਾ ਕਿ ਕੋਈ ਕਿਸੇ ਨੇ ਨਹੀਂ ਸੁਣਿਆ ਮੇਰਾ ਭਾਜੀ ਮੈਜਰ ਸੰਧੂ ਭਾਜੀ ਦੀ ਮੈਂ ਇੰਟਰਵਿਊ ਦੇਖੀ ਸੀ ਮੱਕੜ ਭਾਜੀ ਨੂੰ ਇੰਡੀਆ ਆਏ ਸੀ ਇੰਟਰਵਿਊ ਦੇ ਰਹੇ ਸੀ ਮੱਕੜ ਭਾਜੀ ਨੂੰ ਉਹਨਾਂ ਨੇ ਆਪ ਗਾਣੇ ਲਿਖੇ ਲਫੇੜਿਆਂ ਵਾਲੇ ਕਹਿੰਦੇ ਲਫੇੜੇ ਪੈਣੇ ਆ ਸਿੱਧੂ ਦੇ ਇਹ ਗਾਣਿਆਂ ਰਾਹੀਂ ਫਿਰ ਸਿੱਧੂ ਲੋਟ ਆ ਜਾਊਗਾ ਭਾਜੀ ਗੱਲ ਲਫੇੜਿਆਂ ਦੀ ਇਹ ਤਾਂ ਮਤਲਬ ਤੁਸੀਂ ਗੰਦ ਕਹਿੰਦੇ ਹੋ ਸਿੱਧੂ ਨੂੰ ਫਿਰ ਤੁਸੀਂ ਗੰਦ 'ਚ ਹੋ ਕੇ ਆਪ ਗੰਦ ਬਣ ਕੇ ਗੰਦ ਨੂੰ ਸਾਫ ਕਰੂੰਗੇ ਮੈਂ ਸਿਰਫ ਮੈਂ ਇੱਕ ਜਸਟ ਆਂਸਰ ਕਰ ਰਿਹਾ ਮੇਜਰ ਭਾਜੀ ਦਾ ਰਿਪਲਾਈ ਕਰ ਰਿਹਾ ਮੈਂ ਦੱਸ ਰਿਹਾ ਤੇ ਇੱਕ ਮਿੰਟ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਜੀ ਜੇ ਕੋਈ ਤੁਸੀਂ ਕਹੋਗੇ ਨਾ ਕਿ ਸਿੱਧੂ ਨੂੰ ਐ ਦਬਾ ਲੂੰਗੇ ਜਾਂ ਮਤਲਬ ਉਹ ਗੱਲ ਉਹ ਤੇ ਆਪ ਕਹਿੰਦਾ ਕਿ ਮੈਨੂੰ ਫੋਲੋ ਕਰਨਾ ਬੰਦ ਕਰ ਦੋ ਮੈਨੂੰ ਸੁਣਨਾ ਬੰਦ ਕਰ ਦੋ ਫਿਰ ਕਹਦੇ ਸੁਣ ਜਾਂਦੇ ਯਾਨੀ ਕਿ ਇਹਦਾ ਮਤਲਬ ਨਹੀਂ ਜੀ ਦਬਾਣ ਵਾਲੀ ਕੋਈ ਗੱਲ ਨਹੀਂ ਹੈ ਉਹ ਦਬਾਣ ਵਾਲੀ ਗੱਲ ਦਬਾਣ ਦੀ ਹਾਂ ਭਾਜੀ ਕੰਪਲੀਟ ਤਾਂ ਹੋ ਲੈਣ ਦੋ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਕੋਈ ਕਹਿੰਦਾ ਹੈ ਕਿ ਸਿੱਧੂ ਏਦਾਂ ਦੇ ਗਾਣੇ ਲਿਖ ਪਿੱਛੇ ਮਾਰੀ ਬਾਸ ਕਰ ਰਹੀ ਸੀ ਭਾਜੀ ਬਾਸ ਬੰਦ ਹੋ ਗਈ ਹੈ ਨਾ ਇਹ ਮੈਂ ਕਹ ਰਿਹਾ ਮੈਂ ਸੌਰੀ ਮਾਈਕ ਮਿਊਟ ਹੋ ਗਿਆ ਸੀਗਾ ਮਿਊਟ ਕਰ ਦਿੱਤਾ ਜਾਂਦਾ ਸਾਡਾ ਨਹੀਂ ਨਹੀਂ ਮੈਂ ਕਹਿ ਰਿਹਾ ਲੋਕੀ ਕਹਿੰਦੇ ਕਿ ਸਿੱਧੂ ਏਦਾਂ ਦੇ ਗਾਣੇ ਲਿਖਦਾ ਆ ਓਦਾਂ ਦੇ ਗਾਣੇ ਲਿਖਦਾ ਇੱਕ ਮਿੰਟ ਸਿੱਧੂ ਨੂੰ ਸੁਣਦੇ ਆ ਤਾਂ ਹੀ ਲੋਕਾਂ ਨੂੰ ਪਤਾ ਕਿ ਲੋਕ ਸਿੱਧੂ ਕਿੱਦਾਂ ਦੇ ਗਾਣੇ ਲਿਖਦਾ ਆ ਹੁਣ ਮੈਨੂੰ ਇੱਕ ਗੱਲ ਦੱਸੋ ਜਿਹੜਾ ਉਹਨਾਂ ਨੇ ਗਾਣਾ ਗਾਇਆ ਗੁਰਬਖਸ਼ ਗਵਾਚਿਆ ਕੀ ਐਸੇ ਗਾਣੇ ਗਾਉਣ ਦੀ ਜ਼ਰੂਰਤ ਹੈ ਭਾਜੀ ਉਹਨੇ ਇੱਕ ਮੈਸੇਜ ਦਿੱਤਾ ਆ ਉਹ ਜਿਹੜੇ ਬਾਪੂ ਜੀ ਜਰਮਨ ਹੋ ਗਏ ਇਟਲੀ ਹੋ ਕੇ ਇੰਡੀਆ ਨੂੰ ਗਏ ਸੀਗੇ ਠੀਕ ਹੈ ਉਹਨਾਂ ਨੂੰ ਕੋਰੋਨਾ ਵਾਇਰਸ ਇਫੈਕਟਿਡ ਹੋ ਗਏ ਸੀਗੇ ਉਹ ਉਹਨੇ ਕੋਈ ਗਲਤ ਨਹੀਂ ਕਿਹਾ ਉਹਨੇ ਗਲਤ ਨਹੀਂ ਕਿਹਾ ਉਹਨੇ ਕਿਸੇ ਉਸਨੇ ਕਿਸੇ ਟਾਰਗੇਟ ਨਹੀਂ ਕਰਿਆ ਸਿੱਧੂ ਨੇ ਉਹਨੇ ਜਸਟ ਇੱਕ ਗਾਣਾ ਗਾਇਆ ਆ ਉਹਨੇ ਇੱਕ ਪੰਜਾਬ ਪੁਲਿਸ ਨੂੰ ਐਪਰੀਸ਼ੀਏਟ ਕਰਿਆ ਆ ਉਹਨੇ ਜਸਟ ਇਹ ਉਹਨੇ ਕੋਈ ਉਹਨਾਂ ਬਾਰੇ ਕੋਈ ਗਲਤ ਹੁਣ ਨਾ ਕੋਈ ਕੁਛ ਕਿਹਾ ਆ ਤੁਸੀਂ ਯਾ ਤੇ ਉਸ ਗਾਣੇ ਨੂੰ ਕੁਛ ਗਲਤ ਲੱਗਾ ਹੋਵੇ ਦੇਖੋ ਨਾ ਮਾਹੌਲ ਦੇ ਹਿਸਾਬ ਨਾਲ ਦੇਖੋ ਮਾਹੌਲ ਦੇ ਹਿਸਾਬ ਨਾਲ ਤੁਸੀਂ ਇੱਕ ਚੀਜ਼ ਦੇਖੋ ਤੁਸੀਂ ਇੱਕ ਚੀਜ਼ ਦੇਖੋ ਇੱਕ ਪਾਸੇ ਅਸੀਂ ਬੇਰੋਜ਼ਗਾਰੀ ਨੇ ਮੈਨੂੰ ਬਾਹਰ ਨਿਕਾਲ ਦਿੱਤਾ एक पासे एना रोला पिया एनआरआईज वर्सिस पंजाब हो गया कोरोना करके उत्तों आपा एह जे गाने कढ रहे आपा की मैसेज देना चाहने आ आपा की मैसेज देना चाहने आ मैं
ਪ੍ਰਮੋਟ ਵੀ ਪੰਜਾਬ ਪੁਲਿਸ ਨੇ ਕਰਿਆ ਪਿੰਦਰ ਭਾਜੀ ਮੈਂ ਤੁਹਾਡੀ ਇਸ ਗੱਲ ਦੇ ਨਾਲ ਸਹਿਮਤ ਹਾਂ ਵਾਕਿਆ ਹੀ ਹੋਇਆ ਏਦਾਂ ਕਿ ਪੰਜਾਬ ਦੇ ਵਿੱਚ ਲੋਕੀ ਐਨ ਆਰ ਆਈਆਂ ਦੇ ਖਿਲਾਫ ਇੰਨੇ ਕੁ ਹੋ ਗਏ ਕਿਉਂ ਕਹਿਣ ਲੱਗ ਗਏ ਕਿ ਨਹੀਂ ਆਪਾਂ ਉਸ ਨਹੀਂ ਨਹੀਂ ਆਪਾਂ ਤਾਂ ਬਲਦੀ ਚ ਤੇਲ ਪਾ ਰਹੇ ਹਾਂ ਆਪਾਂ ਤਾਂ ਬਲਦੀ ਚ ਤੇਲ ਪਾ ਕੇ ਕੀ ਮੈਸੇਜ ਦੇਣਾ ਚਾਹੁੰਦੇ ਅਲਟੀਮੇਟਲੀ ਦੇਖੋ ਜਿਹੜੇ ਜਿਹੜੀਆਂ ਫਿਲਮਾਂ ਨੇ ਜਿਹੜੀ ਐਂਟਰਟੇਨਮੈਂਟ ਹੈ ਉਹ ਆਪਣੀ ਸੋਸਾਇਟੀ ਦਾ ਇੱਕ ਆਇਨਾ ਹੁੰਦਾ ਹੈ ਇੱਕ ਸੋਸਾਇਟੀ ਨੂੰ ਕੋਈ ਮੈਸੇਜ ਦੇਣਾ ਹੁੰਦਾ ਹੈ ਨੱਚਣਾ ਆਪਣੀ ਹੁਣ ਮੈਂ ਕਹਿੰਦਾ ਤੁਸੀਂ ਆਪਾਂ ਲੈ ਲਓ ਕਿਉਂਕਿ ਉਹ ਐਂਟਰਟੇਨਮੈਂਟ ਇੰਡਸਟਰੀ ਚ ਕੰਮ ਕਰਦਾ ਐਂਟਰਟੇਨਮੈਂਟ ਉਹਨੂੰ ਕਰਨਾ ਉਹਨੇ ਸਿਚੁਏਸ਼ਨ ਦੇਖੀ ਵੀ ਆਹ ਚੱਲ ਰਿਹਾ ਹੁਣ ਇਹਦੇ ਹਿਸਾਬ ਨਾਲ ਅਸੀਂ ਕਿਸ ਤਰੀਕੇ ਨੂੰ ਨੈਚੁਰਲੀ ਉਹਨੇ ਹੁਣ ਉਹ ਟਾਈਮਿੰਗ ਕਰੈਕਟ ਕਰਕੇ ਉਹ ਜੋ ਵੀ ਜਿਹੜੇ ਵੀ ਉਹ ਬਜ਼ੁਰਗ ਸਨ ਉਹਨਾਂ ਦਾ ਜੋ ਵੀ ਹਿਸਟਰੀ ਸੀ ਮੈਨੂੰ ਸਾਰੀ ਨਹੀਂ ਗੱਲ ਪਤਾ ਪਰ ਯੈਸ ਉਹਨੇ ਉਹ ਟਾਈਮ ਨੂੰ ਹੀ ਯੂਟੀਲਾਈਜ਼ ਕੀਤਾ ਔਰ ਉਹਦੇ ਉੱਤੇ ਹੀ ਆਪਣਾ ਆਪਣੀ ਪਬਲਿਸਿਟੀ ਕੀਤੀ ਹਾਂ ਅਸੀਂ ਕਹਿ ਸਕਦੇ ਹਾਂ ਮੇਬੀ ਵੀ ਉਹ ਟਾਈਮਿੰਗ ਗਲਤ ਸੀ ਕਿਉਂਕਿ ਐਨ ਆਰ ਆਈਜ਼ ਵਰਸਿਸ ਪੰਜਾਬ ਚੱਲ ਰਿਹਾ ਸੀ ਪਰ ਆਈ ਥਿੰਕ ਉਹਨੂੰ ਥੋੜਾ ਜਿਹਾ ਸੋਚ ਸਮਝ ਕੇ ਬੋਲਣਾ ਚਾਹੀਦਾ ਸੀ ਕਿਉਂਕਿ ਉਹ ਕਿਸੇ ਹੋਰ ਬਾਰੇ ਬੋਲ ਰਿਹਾ ਮਰਜ਼ੀ ਗਾਲੋ ਚੱਲੇਗਾ ਕੋਈ ਦਿੱਕਤ ਨਹੀਂ ਪਰ ਆਪਾਂ ਜਦੋਂ ਜੇ ਦੇਖੋ ਜੇ ਆਪਾਂ ਆਪਣੀਆਂ ਜੜਾਂ ਵੱਲ ਦੇਖੀਏ ਤਾਂ ਆਪਾਂ ਆਪਣੀਆਂ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਪੰਜਾਬ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਆਪਣਾ ਯੂਥ ਜਿਹੜਾ ਆਲਰੇਡੀ ਅਨਇੰਪਲਾਇਡ ਹੈ ਆਪਣਾ ਯੂਥ ਜਿਹੜਾ ਆਲਰੇਡੀ ਭਟਕਿਆ ਹੋਇਆ ਹੈ ਨਸ਼ਿਆਂ ਦੇ ਕਿੰਨੇ ਕੇਸ ਹੋ ਰਹੇ ਨੇ ਬੱਚੇ ਮਰ ਰਹੇ ਨੇ ਹਾਂਜੀ ਤੇ ਈਵਨ ਰੁੱਟਾਂ ਖੋਹਾਂ ਚ ਬੱਚੇ ਕਰ ਰਹੇ ਨੇ ਗੈਂਗਸਟਰ ਬੱਚੇ ਬਣ ਰਹੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਕੀ ਆਪਾਂ ਨੂੰ ਇਹ ਗਾਣੇ ਮੈਂ ਤਾਂ ਨੀ ਸਮਝਦਾ ਕਿ ਠੀਕ ਐਂਟਰਟੇਨਮੈਂਟ ਆਪਾਂ ਨੱਚਦੇ ਕਾਹਦੇ ਤੇ ਆ ਮਿਊਜ਼ਿਕ ਦੇ ਉੱਤੇ ਵੈਸਟਰਨ ਮਿਊਜ਼ਿਕ ਬੈਸਟ ਮਿਊਜ਼ਿਕ ਲਾਓ ਕੋਈ ਸ਼ੇ ਚੱਕਰ ਨਹੀਂ ਉਸੇ ਵਿੱਚ ਆਪਾਂ ਬਜਾਏ ਇਸਦੇ ਬੱਚੇ ਜਿਹੜੇ ਹੁਣ ਮੈਂ ਇੱਕ ਉਹ ਦੇਖ ਰਿਹਾ ਸੀਗਾ ਇੱਕ ਵੀਡੀਓ ਦੇਖ ਰਿਹਾ ਸੀ ਉਹ ਮੁੰਡਾ ਕੋਠੇ ਤੇ ਚੜ ਕੇ ਪੰਜਾਬ ਪੁਲਿਸ ਵਾਲਿਆਂ ਨੂੰ ਕਹਿ ਰਿਹਾ ਮੈਂ ਤਾਂ ਸਿੱਧੂ ਦਾ ਫੈਨ ਆ ਤੁਸੀਂ ਦੱਸੋ ਉਸ ਬੱਚੇ ਦੀ ਉਸ ਬੱਚੇ ਦਾ ਕੈਰੀਅਰ ਕਿੱਥੇ ਗਿਆ ਪੰਜਾਬ ਪੁਲਿਸ ਵਾਲੇ ਛੱਡੇ ਹੋਣਾ ਇੱਥੇ ਕਿਤੇ ਨਾ ਕਿਤੇ ਰਿਸਪੋਂਸਿਬਿਲਿਟੀ ਬਣਦੀ ਕਿ ਨਹੀਂ ਬਣਦੀ ਡਿਮਾਂਡ ਕਰਦੇ ਨੇ ਕੀ ਲਿਖਿਆ ਕੀ ਸਾਫ ਹੈ ਕੀ ਡਿਮਾਂਡ ਕੋਈ ਨੀ ਕਰਦਾ ਲਿਰਿਕਸ ਦੀ ਡਿਮਾਂਡ ਲਿਰਿਕਸ ਦੀ ਡਿਮਾਂਡ ਭਾਜੀ ਲਿਰਿਕਸ ਜੋ ਤੁਸੀਂ ਦਓਗੇ ਐਂਟਰਟੇਨਮੈਂਟ ਦੇ ਉੱਤੇ ਗਾਣਾ ਚੱਲ ਰਿਹਾ ਹੈ ਮੈਂ ਵਰਡਿੰਗ ਵੱਲ ਨਹੀਂ ਮੇਰਾ ਡਾਂਸ ਹੋਣਾ ਹੈ ਮਿਊਜ਼ਿਕ ਦੇ ਉੱਤੇ ਮੇਰੀ ਐਂਟਰਟੇਨਮੈਂਟ ਹੋਣੀ ਹੈ ਮਿਊਜ਼ਿਕ ਦੇ ਉੱਤੇ ਉਹ ਚੱਕਰ ਮੇਰੇ ਕੋਲ ਗਲਤ ਵੀ ਆ ਜਾਊਗਾ ਮੈਂ ਗਲਤ ਐਕਸ਼ਨ ਵੀ ਲੈ ਜਾਊਗਾ ਆਈ ਵਿਲ ਡੂ ਮਿਸਟੇਕ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮਿਸਟੇਕ ਹੁੰਦੀ ਨਹੀਂ ਮਿਸਟੇਕ ਕਰਵਾਈ ਜਾਂਦੀ ਹੈ ਉੱਥੇ ਆਪਾਂ ਉਹੀ ਆਪਾਂ ਲਿਰਿਕਸ ਵਧੀਆ ਦੇ ਕੇ ਜਿੱਦਾਂ ਮਰਜ਼ੀ ਡਾਂਸ ਐਂਟਰਟੇਨ ਕਰ ਲਓ ਯਾਰ ਕੀ ਗੁਰਦਾਸ ਮਾਨ ਦੇ ਗਾਣੇ ਤੇ ਐਂਟਰਟੇਨ ਨਹੀਂ ਹੋਇਆ ਕਿ ਦੂਸਰੇ ਹਰ ਕੈਟਾਗਰੀ ਆਪਣੀ ਕੈਟਾਗਰੀ ਹਰ ਬੰਦੇ ਦੀ ਉਹਦੀ ਕੈਟਾਗਰੀ ਬਾਰੇ ਗੱਲਾਂ ਨਾ ਕਰਦੇ ਹੁੰਦੇ ਉਹ ਕੈਟਾਗਰੀ ਤਾਂ ਹੈਗੀ ਹੈ ਮੈਂ ਇਹ ਕਹਿੰਦਾ ਵੀ ਆਪਾਂ ਉਸ ਕੈਟਾਗਰੀ ਨੂੰ ਆਪਾਂ ਕੀ ਕਰਾਂਗੇ ਆਪਾਂ ਲੈ ਕੇ ਨਹੀਂ ਆਪਾਂ ਲੈ ਕੇ ਨਹੀਂ ਕਰਦੇ ਪਰ ਹੁਣ ਲੋਕੀ ਸੁਣਦੇ ਨੇ ਨਾ ਆਪਾਂ ਉਹਦੇ ਅਗੇਂਸਟ ਵੀ ਕਹਿ ਸਕਦੇ ਯੂਥ ਮੰਗਦਾ ਹੈ ਯੂਥ ਮੰਗ ਰਿਹਾ ਹੈ ਯੂਥ ਮੰਗ ਰਿਹਾ ਹੈ ਯੂਥ ਕਹਿੰਦਾ ਮੈਂ ਆਨਲਾਈਨ ਲਾਈਵ ਮਿਊਜ਼ਿਕ ਪਲੇ ਕਰਦਾ ਵਾਂ ਤੁਸੀਂ ਜਾ ਕੇ ਦੇਖੋ ਪੁਰਾਣੇ ਵੀਡੀਓਸ ਦੇ ਵਿੱਚ ਅਗਰ 100 ਕਮੈਂਟ ਆਏ ਨੇ ਜਾਂ 50 ਕਮੈਂਟ ਆਏ ਨੇ ਉਹਦੇ ਵਿੱਚੋਂ 60 ਬੰਦੇ ਕਹਿੰਦੇ ਨੇ ਯਾਰ ਪੰਜਾਬੀ ਸਿੱਧੂ ਮੂਸੇਵਾਲਾ ਮੈਂ ਕੀ ਕਰਾਂ ਉਹ ਗੱਲ ਇਹ ਹੈ ਨਾ ਜੀ ਬੇਸਿਕਲੀ ਇਹਨਾਂ ਨੂੰ ਪ੍ਰਮੋਟ ਤਾਂ ਆਪਾਂ ਹੀ ਕਰਦੇ ਆ ਨਾ ਜਿਹੜੇ ਬੰਦੇ ਪ੍ਰਮੋਟ ਕਰਦੇ ਆ ਜਿਹੜੇ ਬੰਦੇ ਹਾਈਲਾਈਟ ਕਰਦੇ ਆ ਜੋ ਆਪਾਂ ਸੋਸਾਇਟੀ ਨੂੰ ਪਰੋਸਾਂਗੇ ਸੋਸਾਇਟੀ ਕੋਲ ਤਾਂ ਉਹੀ ਜਾਣਾ ਨਹੀਂ ਇਹ ਤਾਂ ਹੁਣ ਮੇਰੇ ਮੰਨ ਲਓ ਕਿ ਮੇਰੇ ਘਰ ਮੇਰਾ ਛੋਟਾ ਬੱਚਾ ਹੈ ਇੱਕ ਮੇਰਾ ਬੱਚਾ ਮੇਰੇ ਬੱਚੇ ਨੂੰ ਕੰਟਰੋਲ ਕਰਨਾ ਉਹ ਮੇਰੀ ਜ਼ਿੰਮੇਵਾਰੀ ਹੈ ਉਹਨੂੰ ਗਾਣਾ ਸੁਣਾ ਉਹਨੂੰ ਕਹਿਣਾ ਗਾਣੇ ਨੂੰ ਗਾਣੇ ਵਾਂਗੂ ਸੁਣ ਉਹ ਮੈਂ ਉਹਦੀ ਬੰਦੂਕ ਚ ਉਹਨੂੰ ਮੈਂ ਹੱਥ ਚ ਬੰਦੂਕ ਫੜਾਵਾਂ ਮੇਰੇ ਕੋਲ ਬਾਹਰ ਜਾ ਕੇ ਲੜ ਇਹ ਫਿਰ ਮੇਰੀ ਮੇਰੀ ਮਿਹਰ
ਆਪਾਂ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕਰ ਸਕਦੇ ਕਿ ਉਹ ਬੱਚਾ ਆਪਾਂ ਆਪਣਾ ਬੱਚਾ ਕਿਉਂ ਸੁਣਦਾ ਹੈ। ਬੱਚੇ ਪ੍ਰਤੀ ਰਿਸਪੋਂਸੀਬਿਲਟੀ ਪੇਰੈਂਟਸ ਦੀ ਉਹ ਡਿਫਰੈਂਟ ਹੋ ਗਈ। ਆ ਇੱਕ ਫੋਨ ਹੈ ਜੀ, ਇਹ ਫੋਨ ਹੈ, ਇਹ ਬਾਹਰ ਸਾਰੇ ਬੱਚਿਆਂ ਕੋਲ ਆ। ਅਗਰ ਆ ਫੋਨ ਮੇਰੇ ਬੱਚੇ ਕੋਲ ਨਹੀਂ ਹੋਏਗਾ, ਮੇਰਾ ਬੱਚਾ ਚੋਰੀਆਂ ਕਰੇਗਾ, ਬੜਾ ਕੁਛ ਕਰੇਗਾ। ਅਸੀਂ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕਰ ਸਕਦੇ ਕਿ ਆਪਣੇ ਬੱਚੇ ਨੂੰ ਕਿੱਦਾਂ ਕਰਨਾ ਹੈ ਸਾਡੇ ਵਿੱਚ। ਇਹ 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 ਇੱਕ ਮਾਈਂਡ ਦਾ ਫੀਅਰ ਹੈ, ਇੱਕ ਮਾਈਂਡ ਦਾ ਫੀਅਰ ਹੈ ਆਪਣਾ, ਵੀ ਜੇ ਮੈਂ ਬੱਚੇ ਨੂੰ ਮੈਂ ਆਪਣਾ ਨਹੀਂ ਲੈ ਕੇ, ਹੁਣ ਮੈਂ ਮੇਰਾ ਬੇਟਾ ਉਹਨੂੰ ਮੈਂ ਬਾਈਕ ਲੈ ਕੇ ਦਿੱਤਾ ਸੀ, ਕਿਉਂ ਲੈ ਕੇ ਦਿੱਤਾ ਸੀਗਾ, ਹਲੇ ਛੋਟੀ ਸੀ ਉਹਦੀ ਏਜ, ਹੁਣ ਤਾਂ ਚਲੋ ਖੈਰ ਗਰੋਨ ਅਪ ਹੈਗਾ, ਤੇ ਮੈਂ ਉਹਨੂੰ ਬਾਈਕ ਕਿਉਂ ਲੈ ਕੇ ਦਿੱਤਾ ਸੀ, ਇਸ ਕਰਕੇ ਲੈ ਕੇ ਦਿੱਤਾ ਸੀ ਦੂਸਰਿਆਂ ਦੇ ਬਾਈਕ ਤੇ ਨਾ ਘੁੰਮੇ ਉਹ। ਜਿਹੜੀ ਹੈਲਦੀ ਡਿਬੇਟ ਹੈ ਨਾ ਭਾਜੀ, ਹੈਲਦੀ ਡਿਬੇਟ ਦੇ ਵਿੱਚ ਆਪਾਂ ਨੂੰ ਉਸ, ਆਪਾਂ ਨੂੰ ਇਹ ਨੀ ਮਤਲਬ ਹੈਗਾ ਵੀ ਉਹ ਐਂਟਰਟੇਨ ਕਰਾ ਰਿਹਾ, ਰਾਈਟ ਮਿਊਜ਼ਿਕ ਹੈਗਾ, ਰਾਈਟ ਉਹਦੀ ਆਪਣੀ ਸਟਾਈਲ ਹੈਗਾ ਡਿਫਰੈਂਟ, ਠੀਕ ਹੈ, ਮਗਰ ਆਪਾਂ ਜਦੋਂ ਉਸ ਨੂੰ ਇਸ ਲੈਵਲ ਦੇ ਉੱਤੇ ਸਪੋਰਟ ਕਰਾਂਗੇ ਤਾਂ ਉਹ ਨਹੀਂ ਹਟ ਸਕਦਾ, ਉਹਦੇ ਸਮਝ ਨਹੀਂ ਪੈ ਸਕਦੀ ਇੱਕ ਸਿੰਗਰ ਦੇ। ਭਾਜੀ ਸੈਂਸਰ ਹੋ ਕੇ ਗਾਣੇ ਚੱਲ ਰਹੇ ਹੈ, ਜੇ ਸੈਂਸਰ ਹੀ ਨਹੀਂ ਹੋਊਗਾ ਗਾਣਾ ਕਿੱਧਰ ਰਿਲੀਜ਼ ਹੋਜੂਗਾ, ਸੈਂਸਰ ਬੋਰਡ ਖੁਦ ਰਿਲੀਜ਼ ਕਰ ਰਿਹਾ ਗਾਣੇ। ਹੁਣ ਤੁਸੀਂ ਕਹਿੰਦੇ ਪੰਜਾਬ ਚ ਗੈਂਗਸਟਰ ਬਣਦਾ, ਸਰਕਾਰ ਕੀ ਕਰ ਰਹੀ ਹੈ, ਪੁਲਿਸ ਕੀ ਕਹਿੰਦੇ, ਪੁਲਿਸ ਉਹ ਗੈਂਗਸਟਰਾਂ ਨੂੰ ਰੋਕਣਾ ਸਿੱਧੂ ਮੂਸੇਵਾਲੇ ਦਾ ਕੰਮ ਥੋੜੀ ਨਾ ਭਾਜੀ, ਉਹ ਤਾਂ ਜਸਟ ਕਰ ਰਹੇ ਉਹ ਗਾਣਾ ਲਾਂਚ ਕਰ ਰਹੇ। ਅਗਰ ਆਪਾਂ ਚਾਰ ਭਰਾ ਬੈਠ ਕੇ ਆਪਾਂ ਇਹ, ਹੁਣ ਆਪਾਂ ਇੱਕ ਲਾਈਵ ਪ੍ਰੋਗਰਾਮ ਕਰ ਰਹੇ ਹਾਂ, ਇਹ ਤੋਂ ਆਪਣਾ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਣਾ, ਜਿਹੜੀਆਂ ਆਪਣੀਆਂ ਗੱਲਾਂ ਹੋ ਰਹੀਆਂ ਨੇ, ਅਗਰ ਆਪਾਂ ਇਹੀ ਚੀਜ਼ ਸਿੱਧੂ ਮੂਸੇਵਾਲੇ ਤੱਕ ਇਹ ਪਹੁੰਚਾਈਏ ਵੀ ਭਾਈ ਤੇਰਾ ਮਿਊਜ਼ਿਕ ਤੇਰਾ ਠੀਕ ਹੈ, ਐਂਟਰਟੇਨਮੈਂਟ ਵਧੀਆ, ਤੇਰਾ ਸਟਾਈਲ ਆਪਣਾ ਡਿਫਰੈਂਟ ਹੈਗਾ, ਤੇਰੀ ਕੈਟਾਗਰੀ ਡਿਫਰੈਂਟ ਹੈਗੀ ਹੈ, ਪਰ ਇਹ ਚੀਜ਼ ਤੋਂ ਕਿਉਂ ਨੀ ਅਵਾਇਡ ਕਰਦਾ ਉਹ, ਆਪਾਂ ਉਸ ਨੂੰ ਸਪੋਰਟ ਨਾ ਕਰੀਏ। ਕਿਹੜੀ ਚੀਜ਼ ਅਵਾਇਡ ਕਰੇ, ਉਹ ਹਥਿਆਰ ਅਵਾਇਡ ਕਰਦੇ ਜਾਂ ਉਹ ਗੱਡੀ ਅਵਾਇਡ ਕਰਦੇ, ਜਿਹੜਾ ਉਹਦਾ ਮੈਸੇਜ ਜਿਹੜਾ ਉਹਦਾ ਮੈਸੇਜ ਯੂਥ ਦੇ ਵਿੱਚ ਆ ਰਿਹਾ ਹੈ, ਉਹ ਯੂਥ ਨੂੰ ਫੁਕਰਾਪੰਥੀ ਸਿਖਾ ਰਿਹਾ ਹੈ, ਉਹ ਮੈਸੇਜ ਜਿਹੜਾ ਹੈਗਾ ਉਹ ਅਵਾਇਡ ਹੋਣਾ ਚਾਹੀਦਾ। ਫੁਕਰਾਪੰਥੀ ਪੰਜਾਬ ਚ ਜਾਓ, ਜਲੰਧਰ ਜਾਓ, ਲੁਧਿਆਣੇ ਜਾਓ, ਹਰ ਬੰਦੇ ਕੋਲ ਬਾਈਕ ਹੈ, ਹਰ ਬੰਦੇ ਦੇ ਕੋਲ ਬਾਈਕ ਹੈ ਜੀ, ਹਰ ਕੋਈ ਕਹਿੰਦਾ ਹੈ ਹਰ ਬੰਦੇ ਬੱਚੇ ਛੁਪਾਣੇ ਹੈ। ਮੈਂ ਤਾਂ ਉਸ ਕੈਟਾਗਰੀ ਦੀ ਗੱਲ ਕਰ ਰਿਹਾ, ਮੈਂ ਕੱਲੇ ਸਿੱਧੂ ਮੂਸੇਵਾਲੇ ਦੀ ਗੱਲ ਨਹੀਂ ਕਰ ਰਿਹਾ, ਇਹਦਾ ਪ੍ਰੋਗਰਾਮ ਸਿੱਧੂ ਮੂਸੇਵਾਲੇ ਦਾ, ਤਾਂ ਆਪਾਂ ਉਹਦਾ ਨਾਂ ਲੈ ਰਹੇ ਹਾਂ। ਡਿਫੈਂਡ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਉਹਦੇ ਚ ਕੋਈ ਗਲਤੀ ਤੇ ਉਹਨੂੰ ਇੰਪਰੂਵਮੈਂਟ ਕਿੱਦਾਂ ਕੀਤੀ ਜਾਵੇ। ਔਰ ਭਾਜੀ ਮੇਰੀ ਗੱਲ ਸੁਣੋ, ਇਹ ਜਿੱਦਾਂ ਕਹਿੰਦੇ ਆ ਨਾ ਕਿ ਸਿੱਧੂ ਮੂਸੇਵਾਲੇ ਬਾਰੇ ਹਰ ਕੋਈ ਬੰਦਾ ਉੱਠ ਕੇ ਬੋਲਣਾ ਸ਼ੁਰੂ, ਇਹੀ ਤਾਂ ਪਬਲਿਸਿਟੀ ਹੈ, ਤੁਸੀਂ ਬੋਲਣਾ ਬੰਦ ਕਰ ਦੋ ਬਾਰੇ ਨੈਗੇਟਿਵਿਟੀ, ਨੈਗੇਟਿਵ ਬੋਲਣਾ ਬੰਦ ਕਰ ਦੋ। ਦੇਖੋ ਆਪਾਂ ਆਪਾਂ ਹੁਣ ਵਿਊਜ਼ ਦੇ ਰਹੇ ਆ, ਆਪਾਂ ਇੱਕ ਚਾਰ ਭਰਾ ਬੈਠੇ, ਕੀ ਕਹਿ ਰਹੇ ਸੀ ਗਲੈਡੀ? ਮੈਂ ਭਾਜੀ ਸਰ ਦੇਖ ਰਿਹਾ ਸੀ ਟਾਈਮ ਹੋ ਗਿਆ ਬਹੁਤ ਜ਼ਿਆਦਾ, ਠੀਕ ਹੈ, ਮੇਰੇ ਟਾਈਮ ਮੈਂ ਬਹੁਤ ਘੱਟ, ਮੈਂ ਵੱਧ ਨਹੀਂ ਜਾ ਸਕਦਾ ਕਿਉਂਕਿ ਮੈਂ ਮੇਰਾ ਹੋਰ ਕਮਿਟਮੈਂਟ ਮਿਊਜ਼ਿਕ ਤੇ ਹੋਣ ਵਾਲੀ ਹੈ, ਮੈਂ ਥੈਂਕ ਯੂ ਕਹਿੰਦਾ ਸਾਰਿਆਂ ਦਾ, ਸਾਰਿਆਂ ਦਾ। ਅੱਛਾ ਗਲੈਡੀ ਭਾਜੀ ਇੱਕ ਗੱਲ ਕਹਿ ਦੋ, ਜਾਂਦੇ ਤੁਸੀਂ ਆਪਣੇ ਮੂੰਹ ਕਰੋ ਮੂਸੇਵਾਲਾ ਇਨ ਦਾ ਹਾਊਸ ਬੇਬੀ, ਸਤਿਕਾਲ ਭਾਜੀ, ਪ੍ਰਸ਼ਾਂਤ Love you, brother. Love you. Take care. Bye. We'll be live back next week with different talk show. I'll mention it next time, definitely. Thank you so much once again, Paji. Thank you so, so much. And, okay, ji. Dil dari mara tera Sidhu Mooseyala. Bye. Bye. Dil dari mara. Dil dari mara.
Okay, thank you once again. Okay, thank you. Okay, bye bye.